जस टीवी देख रहे हो, मैं केपी सिंह टू द पॉइंट में सब का स्वागत करता। कनक तो अनक तक का यह मामला शुरू होया तो इस सब के विचाले अन्नदाता तो धनदाता तक की लड़ाई है, लोगों को पता लगनी शुरू हो गई। पर प्रोड्यूसर तो कंज्यूमर वाला पाड़ा की लोगों को समझाया जा सकिया, देश को समझाया जा सकिया, जिहड़े लोकतंत्र के चारे थम है इस किसान अंदोलन तो हुण तक की हासिल कर सकी है। बहुत सारे सवाल है, बैठकों के दौर चलते रहेंगे, बैठकों में मते भी पैंदे रहेंगे, एक मता सरकार देगी, एक मता किसान जथेबंदियां भी दे सकती हैं, ये सब कुछ होगा तुहाडे सामने होगा। पर यह खेती कानून रद्द कराने अलावा, सोधा तो अलावा, खेती कानून के विचाले की कुछ हो रहा उस सियासत को छड्ड के जे असी यह समझने की कोशिश करांगे कि असी इस अंदोलन तो हासिल की कर लवेंगे तो बहुत सारे सवाल है साढ़े सामने खड़े हो जाएंगे। उन्होंने सवालों के जवाब लभने जरूरी है, इसलिए असं पूछ रहे हैं किसान अंदोलन देश को हासिल की। वड्डा सवाल जिहड़ा इस डिबेट दे विच असीं पुछांगे, वड्डा सवाल असीं इह पुछांगे कि खेती कानूनां दे विरोध च शुरू होए किसान अंदोलन ने देश नूं किहड़ा राह विखाया। इस सवाल ते चर्चा होगी, पैनल साडा मौजूद हैगा, उन्हां तुहाडा तारुफ करा रहे हैं। डॉक्टर ज्ञान सिंह एग्रो इकोनॉमिस्ट ने कैलीफोर्निया तो इस वक्त साडा मौजूद है कि है। डॉक्टर ज्ञान सिंह खरा ने बड़िया किताबा भी लिखिया, बड़िया खोजा भी कीतिया, तो यह अक्सर कहिंदे आ कि अंदोलन दे विच कल्ला किसानां दा जिक्र नहीं होना चाहिए, का खेत मजदूरों का भी जिक्र होना चाहिए, दलित भाईचारे का भी जिक्र होना चाहिए, जिहड़ा आम वर्ग है उनका भी जिक्र होना चाहिए, सारे जिक्र होना चाहिए। इस करके डॉक्टर ज्ञान सिंह सद, डॉक्टर ज्ञान सिंह बहुत स्वागत है सर तुहाडा, शुक्रिया जी। प्रोफेसर अविनाश सिंह सीनियर जर्नलिस्ट ने, प्रोफेसर अविनाश सिंह खरा का बहुत लंबा तजर्बा, तकरीबन 20 साल एक अदारे नाल लगा चुके हैं, जिहड़ा प्रिंट मीडिया के जिहड़ा अंग्रेजी अखबार के काम किया, इस तो अलावा इलैक्ट्रॉन मीडिया भी इन्हां तजर्बा है, इस तो अलावा इन्होंने अपने स्टूडेंट बड़े तैयार किए हैं जर्नलिज्म के, जर्नलिस्ट है जिहड़ा हमेशा स्टूडेंट रहिंदा, तो प्रोफेसर अविनाश सिंह भी कहिंदे आ एक स्टूडेंट वजों मैं पेश होना, पर इस स्टूडेंट ने बहुत सारा काम किया, बहुत सारे अंदोलन देखे, तो इस स्टूडेंट तो समझने की कोशिश करा कि हुण जिहड़े अगले आने वाले स्टूडेंट है वो की सीखणगे इस अंदोलन तो। प्रोफेसर अविनाश सिंह बहुत स्वागत है सर तुहाडा, शुक्रिया जी। चरणपाल सिंह बागड़ी सीनियर एडवोकेट ने, चरणपाल सिंह बागड़ी हरां बारे भी कहा जा सकता है कि इन्हों सीनियर ना लिखा जाए, पर जिस तरीके ये काम करते पे है, सीनियोरिटी वाली सूची के काम करते पे है, जिहड़ा पराली वाला कोई मुद्दा उठता उनके किसानों को की मिलना चाहिए की नहीं मिलना चाहिए उसते अक्सर ये आवाज़ चुकते रहे MSP वाले मुद्दे ते होर भी स्टबल बर्निंग वाला जिहड़ा मुद्दा है, इस तों अलावा होर जिहड़े वड्डे इशूस है उन्होंने गल करते रहे, इन्हों तो लीगल पॉइंट जानना इस करके चरणपाल सिंह बागड़ी हरों सद्या, पंजाब के हरियाणा कोर्ट हाई कोर्ट में वकील ने, तो ये उस पिंड तो आते हैं जिस पिंड दे विचों एक वड्डा किसान आगू है इस अंदोलन लीड भी कर रहा है, इन्हां उन्हां दा पिंड इन्हां दे नेड़े तेड़े हैगा। चरणपाल सिंह बागड़ी सर बहुत स्वागत है सर तुहाडा भी। सब तो पहला सवाल डॉक्टर ज्ञान सिंह तुहानूं करना चाहूंगा, डॉक्टर ज्ञान सिंह सर अक्सर तुसीं कहिंदे हो कि कल्ले किसानां दा जिक्र हो रहा है, खेत मजदूरां दा जिक्र नहीं हो रहा है, होर वर्ग है जिहड़ा उन्हां दा जिक्र नहीं हो रहा, डॉक्टर ज्ञान सिंह वो हासिल कर लिया सर पैड़ा जिहड़ा पाड़ सीगा सर उस नूं दूर कर लिया इस अंदोलन ने? मैनूं इह लगदी है KP सिंह जी इस अंदोलन ने बहुत ज्यादा कुछ दिता हैगा, वड्डे सुनेहे ने जिहड़े संघी ढांचे बारे भी ने, आर्थिक विकास मॉडल बारे भी ने, समाजिक सभ्याचारक संबंधां बारे भी ने, ते इस तों बिना होर भी बहुत कुछ, ते सरकार वालों की हो सकता है ते किसान आपदे वालों की कर सकते हैं। जिहड़ी गल तुसीं कही है पहली गल तो यह है कि पहला इस अंदोलन शुरू होने तो पहला जो पैडी की प्लांटेशन सी तां पंजाब दे विच किसानां ते खेत मजदूर दीआं कुछ समस्यावां सी आसूची जिहड़ियां कि किसान जथेबंदियां अते खेत मजदूर जथेबंदियां दी सियाणप नाल हल कर लईआं गईआं सी, पर उहनां बखरेवां दे इक होर प्रॉब्लम सी जिहड़ी पंचायती जमीन है उह चों इक तिहाई दलतां दा हिस्सा है, जदों लैंदे सी उत्थे डम्मी बोलियां नाल कुछ किसान उहनां नूं तंग करदे सी ते उह संघर्ष वी चलदा है, पर इहनां दो जथेबंदियां ने खेत मजदूर जथेबंदियां ने ते दलतां दी जथेबंदियां ने ਆਪਦੇ ਵਡੇਰੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸੰਘਰਸ਼ ਨੂੰ ਜੁਆਇਨ ਕੀਤਾ ਹੈਗਾ, ਤੇ ਗੱਲ ਇਹ ਹੈ ਕਿ ਅੱਜ ਇਹ ਇਹਨਾਂ ਦੇ ਨਾਲ ਸੰਘਰਸ਼ ਕਰ ਰਹੇ ਨੇ, ਜਦੋਂ ਕੱਲ ਨੂੰ ਸੰਘਰਸ਼ ਤੋਂ ਬਾਅਦ ਆ ਕੇ ਪਿੰਡਾਂ 'ਚ ਆਉਣਗੇ ਫਿਰ ਦੇਖਾਂਗੇ ਕਿ ਕਿਸਾਨ ਇਹਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰਦੇ ਆ, ਇਹਨਾਂ ਦੇ ਬਣਦੇ ਹਿੱਸੇ ਇਹਨਾਂ ਨੂੰ ਦਿੰਦੇ ਜਾਂ ਨਹੀਂ ਦਿੰਦੇ। ਤੁਸੀਂ ਕਹਿ ਰਹੇ ਹੋ ਭਾਈਚਾਰਕ ਸਾਂਝ ਆ ਜਿਹੜੀ ਜਾਂ ਇਹਨਾਂ ਦੇ ਵਿੱਚ ਪਾੜਾ ਹੈਗਾ ਉਹ ਉਸ ਦਾ ਹਾਸਲ ਹੈ ਜਿਹੜਾ ਉਹ ਹੋ ਜਾਵੇਗਾ ਅੰਦੋਲਨ ਤੋਂ ਬਾਅਦ। ਪ੍ਰੋਫੈਸਰ ਅਵਨਾਸ਼ ਸਿੰਘ ਸਰ असी अक्सर अपने भाईचारे से सवाल बहुत खड़े करते, प्रोफेसर अविनाश सिंह तुसी भी कर देने हो, प्रोफेसर अविनाश सिंह साडे भाईचारे ने सर कुछ सीख लिया हुण तिकर जां हजे वक्त लगेगा सर सीखण ते, जां असी उस स्थान ते खड़े हां जिथे सीखण दा हुण विशा नहीं हैगा सिर सत्ता दा विशा? प्रोफेसर अविनाश सिंह सब तो पहली गल जदों असी इस
ਜਿਹੜੀ ਜਿਹੜੀ ਪ੍ਰੈਜ਼ੈਂਟ ਐਜੂਟੇਸ਼ਨ ਹੈ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਹੋਈ ਹੈ ਕਿ ਪੰਜਾਬ ਤੇ ਹਰਿਆਣਾ ਦਾ ਖੇਤ ਮਜ਼ਦੂਰ ਤੇ ਕਿਸਾਨ ਸਾਰੇ ਇਕੱਠੇ ਹੋ ਗਏ। ਕਦੇ ਕਿਸੇ ਨੇ ਨਹੀਂ ਸੋਚਿਆ ਸੀ ਜਦੋਂ ਖਨੌਰੀ ਦਾ ਬਾਰਡਰ ਬੰਦ ਸੀ, ਸ਼ੰਭੂ ਦੇ ਨੇੜੇ ਤੇੜੇ ਜਿੰਨੇ ਕੁ ਬੈਰੀਕੇਡ ਲੱਗ ਸਕਦੇ ਸੀ ਲੱਗੇ ਹੋਏ ਸੀ, ਹਰਿਆਣਾ ਦੇ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਜਿੱਥੇ ਉਹਨਾਂ ਨੇ ਕਣਕ ਲਗਾਉਣੀ ਸ਼ੁਰੂ ਕੀਤੀ ਸੀ ਉਹ ਉਹਨਾਂ 'ਚੋਂ ਰਸਤਾ ਦੇ ਕੇ ਉਸ ਵੇਲੇ ਟਰੈਕਟਰ ਲੰਘਾਏ ਨੇ। ਅੱਜ ਮੋਢੇ ਦੇ ਨਾਲ ਮੋਢਾ ਖੜ੍ਹੇ ਹੋ ਕੇ ਉੱਤਰਾਖੰਡ ਦੇ ਕਿਸਾਨ ਨੇ, ਯੂਪੀ ਦੇ ਕਿਸਾਨ ਨੇ, ਕਿਸਾਨ ਨਾਗਾਲੈਂਡ ਤੋਂ ਆ ਕੇ ਬੈਠਾ, ਅੱਜ ਕਰਨਾਟਕਾ ਕੱਲ੍ਹ ਸ਼ਾਮ ਨੂੰ ਕਰਨਾਟਕਾ ਦੇ ਵਿੱਚ ਘਿਰਾਅ ਹੋਇਆ ਰਾਜ ਭਵਨ ਦਾ, ਉੱਥੇ ਬੰਦੇ ਜਿਹੜਾ ਪੁਰਾਣਾ ਚੀਫ ਮਿਨਿਸਟਰ ਸੀ ਉਹਨੂੰ ਅਰੈਸਟ ਕੀਤਾ ਗਿਆ। ਅੱਜ ਗੁਜਰਾਤ ਦੇ ਬੰਦੇ ਇੱਥੇ ਆ ਕੇ ਬੈਠੇ ਨੇ। ਹਿਮਾਚਲ ਦੇ ਫਾਰਮਰ ਦੀ ਮੈਂ ਤੁਹਾਨੂੰ ਡਿਟੇਲ ਦੇਣੀ ਚਾਹਾਂਗਾ ਕਿ ਜਦੋਂ ਤੋਂ ਸੇਬਾਂ ਨੂੰ ਅਸੀਂ ਕਿਸੇ ਇੱਕ ਪਰਟੀਕੁਲਰ ਕਾਰਪੋਰੇਟ ਨੂੰ ਦਿੱਤਾ ਕੀ ਫਾਇਦਾ ਅਤੇ ਕੀ ਨੁਕਸਾਨ ਹੋਇਆ। ਇਹਦੇ ਨਾਲ ਨਾਲ ਭਾਈਚਾਰੇ ਤੋਂ ਇਲਾਵਾ ਇਸ ਵੇਲੇ ਦੇਸ਼ ਇਕੱਠਾ, ਜੇ ਮੈਂ 2006 ਤੋਂ ਗੱਲ ਕਰ ਲਾਂ, ਪਹਿਲੀ ਵਾਰੀ ਜਦੋਂ ਲੈਂਡ ਐਕਟ ਆਉਣ ਲੱਗੇ ਸੀ ਇੰਨੀ ਕੁ ਐਜੂਟੇਸ਼ਨ ਹੋਈ ਕਿ ਉਹਨਾਂ ਨੂੰ ਤੁਸੀਂ ਵਿਦ ਇਨ 2 ਈਅਰਸ ਵਾਪਸ ਲੈਣਾ ਪਿਆ ਬ੍ਰਿਟਿਸ਼ ਸਰਕਾਰ ਨੂੰ। ਉਸ ਤੋਂ ਬਾਅਦ ਸਰ ਛੋਟੂ ਰਾਮ ਨੇ ਜੋ ਚਲਾਈ ਮੁਹਿੰਮ 1938 ਦੇ ਵਿੱਚ, ਉਸ ਤੋਂ ਬਾਅਦ ਵੀ ਕੁਛ ਨਿਕਲਿਆ ਸੀ। ਜੇ ਅਸੀਂ ਜਿਹੜੀ ਵੀ ਇਸ ਤਰ੍ਹਾਂ ਦੀ ਐਜੂਟੇਸ਼ਨ ਲੈ ਲਈਏ ਉਹਦੇ ਵਿੱਚੋਂ ਨਿਕਲਦਾ ਜ਼ਰੂਰ ਹੈ। ਜੇ ਅੰਨਾ ਹਜ਼ਾਰੇ ਦੇ ਵਿੱਚੋਂ ਜੇ JP ਮੂਵਮੈਂਟ 'ਚੋਂ ਜਨਤਾ ਪਾਰਟੀ ਨਿਕਲੀ ਸੀ, ਫਿਰ ਭਾਰਤੀ ਜਨਤਾ ਪਾਰਟੀ ਹੋਈ ਔਰ ਜਨਤਾ ਦਲ ਹੋਇਆ, ਇਹ ਸਾਰਾ ਜੋ ਹੈ ਇਸ ਐਜੂਟੇਸ਼ਨ 'ਚੋਂ ਵੀ, ਜਿੱਦਾਂ ਅੰਨਾ ਹਜ਼ਾਰੇ 'ਚੋਂ ਆਮ ਆਦਮੀ ਨਿਕਲਿਆ ਸੀ, ਮੈਂ ਅੱਜ ਇਹ ਕਹਾਂਗਾ ਇਸ ਐਜੂਟੇਸ਼ਨ ਤੋਂ ਵੀ ਬਹੁਤ ਕੁਛ ਸਿੱਖਿਆ, ਬਹੁਤ ਕੁਛ ਨਵਾਂ ਨਿਕਲਣ ਵਾਲਾ ਤੁਹਾਡੇ ਸਾਹਮਣੇ ਆਏਗਾ। ਸਰ ਨਵਾਂ ਨਿਕਲਣ ਵਾਲਾ, ਪਰ ਇਸ ਐਜੂਟੇਸ਼ਨ ਤੋਂ ਸਾਡਾ ਮੀਡੀਆ ਐਜੂਕੇਟ ਹੋਇਆ ਕਿ ਨਹੀਂ ਹੋਇਆ? ਸਰ ਮੇਰਾ ਮੂਲ ਸਵਾਲ ਤਾਂ ਇਹ ਹੈ ਪ੍ਰਸਵਨਾਥ ਜੀ। ਦੇਖੋ ਮੀਡੀਆ ਬਹੁਤ ਕਲੀਅਰ ਹੈ ਜੀ, ਮੀਡੀਆ ਦੀ ਡਿਵੀਜ਼ਨ ਬਹੁਤ ਕਲੀਅਰ ਹੈ। ਅੱਜ ਸਾਡੀ ਸਰਕਾਰਾਂ ਦਾ ਸਾਨੂੰ ਖੌਫ ਹੈ, ਉਹ ਖੌਫ ਜਿਹੜਾ ਹੈ ਉਹ ਅੱਧਾ ਮੀਡੀਆ ਤੋਂ ਉੱਧਰ, ਜਦੋਂ ਤੁਸੀਂ ਸੈਕ ਕਰਵਾਉਣ ਲੱਗੇ ਜਰਨਲਿਸਟ ਨੂੰ ਅੱਜ ਤੋਂ ਦੋ ਸਾਲ ਪਹਿਲਾਂ, ਮੀਡੀਆ ਜਿਹੜਾ ਹੈ ਕੁਛ ਡਰ ਗਿਆ, ਕੁਛ ਨਾਲ ਮਿਲ ਗਿਆ, ਕੁਛ ਨੂੰ ਤੁਸੀਂ ਪੈਸੇ ਦੇ ਕੇ ਮੀਡੀਆ ਖੜ੍ਹੇ ਕੀਤੇ। ਅੱਜ ਉਸ ਮੀਡੀਆ 'ਤੇ ਸਵਾਲ ਉੱਠ ਰਹੇ ਹੈ ਕਿ ਉਹ ਕਿੰਨਾ ਕੁ ਪੈਟਰੀਓਟ ਮੀਡੀਆ ਹੈ ਜਿਹਨਾਂ ਨੂੰ ਤੁਸੀਂ ਆਪ ਪੈਸੇ ਦੇ ਕੇ ਖੜ੍ਹਾ ਕੀਤਾ। ਠੀਕ ਹੈ ਸਰ। ਬਾਗੜੀ ਸਾਹਿਬ, ਬਾਗੜੀ ਸਾਹਿਬ, ਤੁਸੀਂ ਕੰਪਨਸੇਸ਼ਨ ਵਾਲਾ ਸਵਾਲ ਬੜਾ ਚੁੱਕਿਆ ਸੀਗਾ ਜਦੋਂ ਆਹ ਪਰਾਲੀ ਵਾਲਾ ਮੁੱਦਾ ਖੜ੍ਹਾ ਹੋਇਆ ਸੀਗਾ। ਬਾਗੜੀ ਸਾਹਿਬ, ਮੇਰਾ ਸਵਾਲ ਹੈ, ਕਿਸਾਨ ਤਾਂ ਹੁਣ ਕੰਪਨਸੇਸ਼ਨ ਨਹੀਂ ਮੰਗਦੇ ਪਏ, ਕਿਸਾਨ ਤਾਂ ਕਹਿੰਦੇ ਸਾਡਾ ਹੱਕ ਹੈਗਾ। ਬਾਗੜੀ ਸਾਹਿਬ, ਜਦੋਂ ਕਿਸਾਨ ਆਪਦਾ ਹੱਕ ਮੰਗਦੇ ਆ ਉਦੋਂ ਸਰਕਾਰਾਂ ਜਾਂ ਲੀਡਰ ਇਹ ਕਹਿੰਦੇ ਆ ਕਿ ਤੁਸੀਂ ਸੁਪਰੀਮ ਕੋਰਟ ਕਿਉਂ ਨਹੀਂ ਜਾਂਦੇ? ਸਰ ਸਰ ਸੁਪਰੀਮ ਕੋਰਟ ਦੇ ਬਾਰੇ ਜਿਹੜਾ ਸਵਾਲ ਚੁੱਕਿਆ ਜਾਂਦਾ ਉਸ ਮਾਮਲੇ 'ਚ ਸੱਤਾਧਾਰੀ ਲੀਡਰ ਆ ਜਿਹੜੇ ਸੱਤਾ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਹੈ ਉਹ ਇੰਨੇ ਕੌਨਫੀਡੈਂਸ ਦੇ ਵਿੱਚ ਕਿਉਂ ਨਜ਼ਰ ਆਉਂਦੇ ਆ? ਬਾਗੜੀ ਸਾਹਿਬ, ਸੋ ਆਈ ਐਮ ਵੈਰੀ ਸਰਪ੍ਰਾਈਜ਼ਡ ਟੂ ਹੇਅਰ ਫਰੋਮ ਦੀ ਸਟੇਟਮੈਂਟ ਆਫ ਦੀਜ਼ ਰਿਸਪੋਂਸੀਬਲ ਪਰਸਨਸ ਹੂ ਆਰ ਗਵਰਨਿੰਗ ਅਵਰ ਕੰਟਰੀ ਵਿਚ ਆਰ ਟੋਟਲੀ ਰਿਸਪੋਂਸੀਬਲ ਦੇ ਆਰ ਬਾਊਂਡ ਟੂ ਜਿਹੜਾ ਵੀ ਉਹਨਾਂ ਨੇ ਸਟੇਟਮੈਂਟ ਦੇਣੀ ਹੈ ਉਹ ਇਰਰਿਸਪੋਂਸੀਬਲ ਨਹੀਂ ਹੋਣੀ ਚਾਹੀਦੀ। ਸੁਪਰੀਮ ਕੋਰਟ 'ਚ ਜਾਣਾ ਇੱਕ ਹੱਲ ਹੈ, ਜਦੋਂ ਪਾਰਲੀਮੈਂਟ ਜਿਹੜੀ ਹੈ ਜਿੱਥੇ ਕਿ ਇੱਕ ਰੂਲਿੰਗ ਪਾਰਟੀ ਹੈ ਮੈਜੋਰਿਟੀ 'ਚ ਪਾਰਲੀਮੈਂਟ 'ਚ ਹੈ, ਸੁਪਰੀਮ ਕੋਰਟ ਕਾਨੂੰਨ ਨੂੰ ਦੇਖਣ ਲਈ ਨਹੀਂ ਬਣੀ। ਸੁਪਰੀਮ ਕੋਰਟ 'ਚ ਅਪੀਲਾਂ ਦਲੀਲਾਂ ਜਾਂਦੀਆਂ, ਡੇਲੀ ਦੇ ਡਿਸਪਿਊਟ ਨੇ, ਕਿਸੇ ਦਾ ਫੌਜਦਾਰੀ ਕੇਸ ਹੈ, ਕਿਸੇ ਦਾ ਜ਼ਮੀਨ ਦਾ ਕੇਸ ਹੈ, ਸੁਪਰੀਮ ਕੋਰਟ ਕੋਲ ਤਾਂ ਉਹੀ ਕੰਮ ਨਹੀਂ ਨਿਪਟ ਰਿਹਾ, ਇੰਨੀ ਜ਼ਿਆਦਾ ਪੈਂਡੈਂਸੀ ਹੈ। ਜਦੋਂ ਪਾਰਲੀਮੈਂਟ ਨੇ ਐਕਟ ਪਾਸ ਕੀਤਾ, ਆਈ ਐਮ ਸਲਿਊਟਿੰਗ ਦੀ ਇੰਟਾਇਰ ਲੀਡਰਸ਼ਿਪ ਹੂ ਇਜ਼ ਲੀਡਿੰਗ ਦਿਸ ਪੀਸਫੁਲ ਐਜੀਟੇਸ਼ਨ, ਦੇ ਆਰ ਵੈਰੀ ਐਡਮੈਂਟ, ਅਦਰਵਾਈਜ਼ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਇਹਨਾਂ ਨੂੰ ਕਨਫਿਊਜ਼ ਕਰਨ। ਅਗਰ ਸੁਪਰੀਮ ਕੋਰਟ ਇਹ ਚਲੇ ਜਾਂਦੇ ਅੱਜ ਕੁਛ ਹੋਰ ਉਹਦਾ ਰਿਜ਼ਲਟ ਹੁੰਦਾ, ਇਹ ਨਹੀਂ ਉੱਥੇ ਅਪਰੋਚ ਕੀਤੇ। ਇਹ ਸੁਪਰੀਮ ਕੋਰਟ ਜਾਣ ਦਾ ਮੁੱਦਾ ਹੀ ਨਹੀਂਗਾ। ਬਾਗੜੀ ਸਾਹਿਬ, ਤੁਸੀਂ ਆਪਣੀ ਗੱਲ ਵੀ ਪੂਰੀ ਕਰ ਲਿਓ ਸਰ। ਸਰ ਮੇਰਾ ਮੂਲ ਸਵਾਲ ਇਹ ਹੈ ਬਾਗੜੀ ਸਾਹਿਬ ਕਿ ਸੁਪਰੀਮ ਕੋਰਟ ਸ਼ਬਦ ਕਹਿਣ ਲੱਗਿਆਂ ਇਹ ਲੀਡਰ ਸਰ ਇੰਨੇ ਕੌਨਫੀਡੈਂਸ ਵਿੱਚ ਕਿਉਂ ਹੁੰਦੇ ਆ? ਮੇਰਾ ਸਵਾਲ ਤਾਂ ਇਹ ਹੈ ਸਰ। ਸਰ ਕਾਈਂਡਲੀ ਇਫ ਆਈ ਵੁੱਡ ਲਾਈਕ ਟੂ ਰੈਫਰ ਦੀ ਐਮਰਜੈਂਸੀ ਇੰਪੋਸਟ ਬਾਏ ਪ੍ਰਾਈਮ ਮਿਨਿਸਟਰ ਦੀ ਦੈਨ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਉਹ ਉਦੋਂ ਐਡਾ ਹਿਸਟੋਰੀਕਲੀ ਧੱਕਾ ਹੋਇਆ ਸੀ, ਰਾਤੋ ਰਾਤ ਜੱਜ ਚੇਂਜ ਹੋ ਗਏ ਜਾਂ ਮਤਲਬ ਉਹ ਬਹੁਤ ਬੈਡ ਇੰਪੈਕਟ ਹੈ, ਮੈਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਦੇਖੋ ਗਵਰਨਮੈਂਟ ਹੈ, ਗਵਰਨ ਕਿਹਨੇ ਕਰਨਾ ਹੁਣ ਸੁਪਰੀਮ ਕੋਰਟ? ਮੈਂ ਪਰਸੋਂ ਮੇਰੇ ਤੋਂ ਕਿਸੇ ਨੇ ਕੁਐਸਚਨਿੰਗ ਕਰ ਰਹੇ ਸੀ
ਕਿ ਵੀ ਦਿੱਲੀ ਜਿਹੜੀ ਪੁਲਿਸ ਹੈ ਜਾਂ ਸੈਂਟਰਲ ਗਵਰਨਮੈਂਟ ਹੈ ਉਹ ਸੁਪਰੀਮ ਕੋਰਟ ਗਈ ਹੈ ਕਿ ਸਾਨੂੰ ਖਤਰਾ ਵੀ ਕਿਸਾਨ ਨਾ ਆ ਜਾਣ, ਇਹਨਾਂ ਦੇ ਅਗੇਂਸਟ ਕਾਰਵਾਈ ਕਰਨ ਦੀ ਪਰਮਿਸ਼ਨ ਦਿਓ। ਗਵਰਨਮੈਂਟ ਨੂੰ ਲੋੜ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਚਲਾਉਣ ਦੀ ਹੈ। ਜਦੋਂ ਤੁਸੀਂ ਪਾਣੀ ਦੀਆਂ ਬਿਸ਼ਾਰਾਂ ਮਾਰਦੇ ਹੋ, ਕਟਾਪਾ ਕਰਦੇ ਹੋ ਲੋਕਾਂ ਦਾ, ਉਦੋਂ ਹਰ ਡੇ ਟੂ ਡੇ ਲਾਈਫ ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਆਉਂਦੇ ਹੋ। ਜਾਂ ਤੁਸੀਂ ਦਿੱਲੀ ਦੇ ਵਿੱਚ ਅੱਜ ਤੱਕ ਕਿੰਨੇ ਐਜੀਟੇਸ਼ਨ ਕੁੱਟ ਕੁੱਟ ਕੇ ਲੋਕੀ ਭਜਾਏ ਨੇ। ਸੋ ਇਟ ਇਜ਼ ਦੀ ਮੈਂ ਵਟ ਇਜ਼ ਦੀ ਪ੍ਰੈਸ਼ਰ ਆਫ ਦੀ ਗਵਰਨਮੈਂਟ ਔਰ ਆਈ ਡੋਂਟ ਵਾਂਟ ਟੂ ਕਮੈਂਟ ਕਿਉਂਕਿ ਆਈ ਐਮ ਨੋਟ ਇਨ ਦੈਟ ਪੋਜੀਸ਼ਨ ਟੂ ਸੇ ਐਟ ਪ੍ਰੈਜ਼ੈਂਟ, ਠੀਕ, ਬਟ ਦੀ ਪੀਪਲ ਆਰ ਵੈਰੀ ਵਾਈਜ਼, ਦੇ ਆਰ ਵੈਰੀ ਕਲੀਅਰ। ਠੀਕ ਹੈ ਬਾਗੜੀ ਸਾਹਿਬ, ਮੈਂ ਵਾਪਸ ਆ ਰਿਹਾ ਸਰ, ਇੱਕ ਛੋਟਾ ਬ੍ਰੇਕ ਲਵਾਂ, ਬ੍ਰੇਕ ਤੋਂ ਵਾਪਸ ਆਊਂਗਾ। ਕਈ ਲਿਮਿਟੇਸ਼ਨਸ ਵੀ ਹੁੰਦੀਆਂ, ਪਰ ਇਹ ਲਿਮਿਟੇਸ਼ਨ ਦੇ ਵਿਚਾਲੇ ਐਜੀਟੇਸ਼ਨ ਕੁਛ ਨਾ ਕੁਛ ਦਿੰਦਾ ਜ਼ਰੂਰ ਹੈ, ਦੱਸਦਾ ਜ਼ਰੂਰ ਹੈ। ਪ੍ਰੈਸ ਅਵਿਨਾਸ਼ ਹਰਾ ਨੇ ਜੇ ਪੀ ਅੰਦੋਲਨ ਦਾ ਜ਼ਿਕਰ ਕੀਤਾ, ਅੰਨਾ ਹਜ਼ਾਰੇ ਅੰਦੋਲਨ ਦਾ ਜ਼ਿਕਰ ਕੀਤਾ, ਪਰ ਉਹਨਾਂ ਅੰਦੋਲਨਾਂ ਦੇ ਵਿਚਾਲੇ, ਇਸ ਅੰਦੋਲਨ ਦੇ ਵਿਚਾਲੇ ਇੱਕ ਬਹੁਤ ਵੱਡਾ ਫਰਕ ਹੈਗਾ। ਪਹਿਲਾਂ ਉਹਦੇ ਵਿੱਚ ਲੋਕ ਸੀ, ਉਸ ਉਹਨਾਂ ਲੋਕਾਂ ਦੇ ਵਿਚਾਲੇ ਕੋਈ ਨਾ ਕੋਈ ਰੰਗ ਪਾਇਆ ਗਿਆ ਸੀਗਾ, ਪਰ ਇਸ ਅੰਦੋਲਨ ਵਿੱਚ ਲੋਕ ਅਤੇ ਲੋਹਾ ਦੋਨੋਂ ਬਹੁਤ ਵੱਡੀ ਗਿਣਤੀ ਵਿੱਚ ਸੜਕ 'ਤੇ ਹੈ, ਅਤੇ ਲੋਹਾ ਐਡੀ ਵੱਡੀ ਗਿਣਤੀ ਵਿੱਚ ਸੜਕ 'ਤੇ ਹੈ ਕਿ ਪ੍ਰਸ਼ਾਸਨ ਜਦੋਂ ਇਹਨਾਂ ਨੂੰ ਭੇਜੇਗਾ, ਜਦੋਂ ਇਹਨਾਂ ਨੂੰ ਉਠਾਊਗਾ, ਜਦੋਂ ਇਹ ਅੰਦੋਲਨ ਖਤਮ ਹੀ ਹੋਊਗਾ, ਅਤੇ ਜੇ ਲੋਹਾ ਇਹ ਲੋਕ ਨਾਲ ਲੈ ਕੇ ਜਾਂਦੇ ਆ ਤਾਂ ਜਲਦੀ ਸਿਮਟ ਜੂਗਾ, ਕਿਉਂਕਿ ਇਹ ਲੋਕ ਖੁਸ਼ੀ ਖੁਸ਼ੀ ਜਾਣਗੇ। ਜੇ ਇਹਨਾਂ ਨੂੰ ਉਠਾਇਆ ਗਿਆ ਜਾਂ ਉਹੋ ਜਿਹੀ ਕੋਈ ਸਥਿਤੀ ਪੈਦਾ ਹੋਈ ਤਾਂ ਫਿਰ ਇਹ ਲੋਹਾ ਚੱਕਣਾ ਵੀ ਬੜਾ ਔਖਾ ਹੋ ਜੂਗਾ ਸੜਕਾਂ 'ਤੇ। ਬਹੁਤ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਜਲਦ ਮਿਲਦੇ ਹਾਂ। ਕੋ ਪੁੱਛਣੇ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਸ਼ੁਰੂ ਹੋਏ ਕਿਸਾਨ ਅੰਦੋਲਨ ਨੇ ਦੇਸ਼ ਨੂੰ ਕਿਹੜਾ ਰਾਹ ਵਿਖਾਇਆ? ਪ੍ਰੈਸ ਅਵਿਨਾਸ਼, ਤੁਸੀਂ ਬੜਾ ਲੰਬਾ ਤਜਰਬਾ ਤੁਹਾਡਾ ਪ੍ਰੈਸ ਅਵਿਨਾਸ਼, ਜਿਹੜਾ ਤੁਸੀਂ ਅੰਦੋਲਨ ਜ਼ਿਕਰ ਕਰ ਰਹੇ ਸੀ, ਅਤੇ ਮੈਂ ਇੱਕ ਸਵਾਲ ਨਾਲ ਖੜਾ ਕੀਤਾ ਸਰ, ਲੋਕ ਅਤੇ ਲੋਹਾ, ਸਰ ਇਹ ਉਹਨਾਂ ਸਾਰੇ ਅੰਦੋਲਨਾਂ ਨਾਲੋਂ ਇਸ ਚੀਜ਼ ਦਾ ਫਰਕ ਹੈ ਤੁਹਾਨੂੰ ਲੱਗਦਾ? ਪ੍ਰੈਸ ਅਵਿਨਾਸ਼, ਜਿੰਨੇ ਐਜੀਟੇਸ਼ਨ ਸਰ ਮੈਂ ਕਵਰ ਕੀਤੇ ਆ, ਜਿੰਨੀ ਕੁ ਮੈਨੂੰ ਸਮਝ ਹੈਗੀ, ਮੈਂ ਤਾਂ ਉਸ ਤਰੀਕੇ ਨਾਲ ਕਹਿ ਰਿਹਾ, ਲੋਕ ਅਤੇ ਲੋਹਾ ਬਹੁਤ ਜ਼ਿਆਦਾ ਸਰ ਉਹਨਾਂ ਸੜਕਾਂ 'ਤੇ। ਅੱਜ ਜਿਹਨੂੰ ਅਸੀਂ ਕਿਸਾਨ ਅੰਦੋਲਨ ਕਹਿੰਦੇ ਸੀ, ਜਨ ਅੰਦੋਲਨ ਬਣ ਚੁੱਕਾ ਹੈ ਆਲਮੋਸਟ, ਇਹਨੂੰ ਅਸੀਂ ਸੱਤਿਆਗ੍ਰਹਿ ਕਹਿ ਸਕਦੇ ਹਾਂ, ਕਿਉਂਕਿ ਜਦੋਂ ਲੋਕ, ਆਮ ਲੋਕ ਤੁਹਾਨੂੰ ਪੁੱਛੇਗਾ ਬਈ ਜਨਾਬ ਸਾਨੂੰ ਇਸ ਕਾਨੂੰਨ ਤੋਂ ਆਮ ਆਦਮੀ ਕਿੱਦਾਂ ਅਫੈਕਟ ਹੋਣ ਵਾਲਾ ਸੀ, ਮੈਂ ਛੋਟਾ ਜਿਹਾ ਦੱਸਾਂਗਾ, ਜੇ ਇਹ ਕਾਨੂੰਨ ਆ ਜਾਣ ਤਾਂ ਕੀ ਹੋਣ ਵਾਲਾ, ਜੇ ਕਿਉਂਕਿ ਮੈਂ ਹਿਮਾਚਲ ਦੀ ਗੱਲ ਕੀਤੀ ਸੀ, ਅੱਜ ਤੋਂ 4 ਕੁ ਸਾਲ ਪਹਿਲਾਂ ਸਾਰਾ ਸੇਬ ਕਿਸਾਨ ਜਿਹੜਾ 20-22 ਰੁਪਏ ਹਰ ਕਿਲੋ ਜਿਹੜਾ ਹੈ ਟਰੱਕਾਂ ਵਾਲਿਆਂ ਨੂੰ ਚੁਕਾਉਂਦੇ ਸੀ। ਉਦੋਂ ਬਾਅਦ ਐਂਟਰੀ ਹੋਈ ਗੌਤਮ ਅਡਾਨੀ ਸਾਹਿਬ ਦੀ, ਉਹਨਾਂ ਨੇ ਕਿਹਾ ਜੀ ਵੀ ਮੈਂ ਮਾਰਕੀਟ ਤੋਂ 2 ਰੁਪਏ ਵੱਧ ਦਿਆਂਗਾ, ਦੇ ਦਿੱਤੇ ਜੀ ਉਹਨਾਂ ਨੇ। ਅਗਲੇ 1 ਸਾਲ ਦੇ ਵਿੱਚ ਜਿੰਨਾ ਸਾਡਾ ਸੇਬ ਹੈ ਉਹਨਾਂ 'ਤੇ ਪਲਾਸਟਿਕ ਦੇ ਵਿੱਚ ਅਡਾਨੀ ਲਿਖਿਆ ਆਉਣ ਲੱਗਾ, ਸਾਨੂੰ ਇਹ ਲੱਗਿਆ ਵੀ ਜਿਵੇਂ ਇਹ ਤੋਂ ਵੱਡਾ ਕਿਸਾਨ ਕੋਈ ਨਹੀਂ ਹੁੰਦਾ, ਨੁਕਸਾਨ ਕਿੱਥੇ ਹੋਇਆ? ਉੱਥੇ ਤੁਸੀਂ ਇਸ ਵੇਲੇ ਤੱਕ 11 ਨਾਈਟ੍ਰੋਜਨ ਜਿਹੜੇ ਪਲਾਂਟਸ ਲਗਾ ਚੁੱਕੇ ਹੋ, ਜਿੱਥੇ ਸੇਬ ਨੂੰ ਅਗੇਤੀ ਉਤਾਰ ਕੇ ਤੁਸੀਂ ਉਹਨੂੰ ਰੱਖ ਸਕਦੇ ਹੋ, ਉਹਦੀ ਗ੍ਰੇਡਿੰਗ ਕਰ ਸਕਦੇ ਹੋ, ਉਹਦੀ ਪੋਲਿਸ਼ਿੰਗ ਕਰ ਸਕਦੇ ਹੋ, ਉਹਦੇ 'ਤੇ ਓਕੇ ਦੇ ਸਟਿੱਕਰ ਲਗਾ ਸਕਦੇ ਹੋ। ਉਹਦੇ ਨਾਲ ਹੋਇਆ ਤਾਂ ਇਹ ਹੈ ਕਿ ਸੇਬ ਦਾ ਬੇਸਿਕ ਮੁੱਲ ਸੇਬ ਰਿਹਾ ਜੋ ਕਿਸਾਨ ਨੂੰ ਮਿਲਦਾ, ਲੇਕਿਨ ਤੁਸ ਅੱਜ ਸੇਬ ਜਿਹੜਾ ਹੈ ਸਾਨੂੰ 220-240 ਰੁਪਏ ਤੱਕ, ਔਰ ਸਿਰਫ ਉਹਦੀ ਮਦਦ ਲਈ ਸਰਕਾਰ ਨੇ 2 ਸਾਲ ਜਿਹੜੀ ਹੈ ਸੇਬ ਦੀ ਇੰਪੋਰਟ ਬੰਦ ਰੱਖੀ ਤਾਂ ਕਿ ਉਹਨਾਂ ਵਾਲਾ ਸੇਬ ਮਿਲ ਸਕੇ। ਕੁਛ ਕਿਸਾਨਾਂ ਨੂੰ ਲਾਸਟ ਈਅਰ 100 ਰੁਪਏ ਕਿਲੋ ਦੇ ਹਿਸਾਬ ਨਾਲ ਸੇਬ ਵੇਚਿਆ, ਲੇਕਿਨ ਮਾਰਕੀਟ ਨੂੰ ਮਹਿੰਗਾ ਵਿਕਿਆ। ਜਿਹੜਾ ਛੋਟਾ ਕਿਸਾਨ ਹੈ ਉਹ ਜਿਹੜਾ ਹੈ 10 ਰੁਪਏ, 20 ਰੁਪਏ, 22 ਰੁਪਏ ਉਸ ਤੋਂ ਉੱਪਰ ਨਹੀਂ ਗਿਆ। ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਤੁਸੀਂ ਜਿਹੜੇ ਰਾਈਸ ਦੀ ਸਟੋਰਿੰਗ ਲਈ 2016 ਤੋਂ ਸ਼ੁਰੂ ਕੀਤੇ ਹੋਏ ਤੁਸੀਂ ਤਾਂ ਕੰਮ, ਦੈਟ ਮੀਨਸ ਤੁਹਾਡੇ ਮਨ ਦੇ ਵਿੱਚ ਪਲੈਨ ਸੀ ਕਿ ਅਸੀਂ ਇਸ ਤਰ੍ਹਾਂ ਦੇ ਕਾਨੂੰਨ ਲਿਆਉਣੇ ਹੈ। ਤੁਸੀਂ ਨੌਲਥਾ ਦੇਖ ਲਓ, ਤੁਸੀਂ ਪ੍ਰੋਪਰ ਪਾਣੀਪਤ ਦੇਖ ਲਓ, ਜਲੰਧਰ ਦੇ ਬਾਰ ਬਾਰ ਦੇਖ ਲਓ, ਪਟਿਆਲੇ ਦੇ ਵਿੱਚ ਅਤੇ ਜਲੰਧਰ ਵਿੱਚ ਏਅਰ ਕੰਡੀਸ਼ਨ ਮਾਰਕੀਟਸ ਬਣ ਗਈਆਂ, ਕਾਹਦੇ ਲਈ ਬਣੀਆਂ? ਤੁਸੀਂ ਇਹ ਕਾਨੂੰਨ ਲਿਆਉਣ ਲਈ, ਉਸ ਵੇਲੇ ਦੀਆਂ ਸਰਕਾਰਾਂ ਵੀ ਉਨੀਆਂ ਜ਼ਿੰਮੇਵਾਰ ਹੈ, ਸਟੇਟ ਦੀਆਂ ਸਰਕਾਰਾਂ ਉਸ ਵੇਲੇ ਨਾਲ ਸੀ। ਔਰ ਅੱਜ ਜੇ ਬਿਹਾਰ ਦੀ ਗੱਲ ਕਰ ਰਹੀਏ, ਬਿਹਾਰ ਤੁਸੀਂ ਤੁਸੀਂ ਸਾਰਾ ਕੁਝ ਜਿਹੜੀ ਹੈ ਬਿਹਾਰ ਦੇ ਵਿੱਚ ਤੁਸੀਂ ਜਿਹੜੀਆਂ ਮੰਡੀਆਂ ਨੇ ਉਹ ਬੰਦ ਕਰ ਚੁੱਕੇ ਹੋ। ਅੱਜ ਉੱਥੇ ਹਾਲਤ ਇਹ ਹੈ ਕਿ ਮੱਕਾ ਜਿਹਨੂੰ ਤੁਹਾਨੂੰ 1600 ਤੋਂ ਉੱਪਰ ਮਿਲਣਾ ਚਾਹੀਦਾ, ਉਸ ਮੱਕੇ ਦਾ ਅੱਜ ਤੁਹਾਨੂੰ 600 ਅਤੇ 700 ਮਿਲ ਰਿਹਾ। ਇਹ ਸਾਰੀਆਂ ਪ੍ਰੋਬਲਮ ਸਾਨੂੰ ਲੋਕਾਂ ਨੂੰ ਹੁਣ ਸਮਝ ਆਉਣੀਆਂ। ਜਦੋਂ ਗੋਭੀ 250 ਰੁਪਏ ਮਿਲਿਆ ਕਰੇਗੀ, ਸਾਡਾ ਕੀ ਨੂੰ, ਸਾਨੂੰ ਜਿਹੜਾ ਜਿਹੜਾ ਇਸ ਵੇਲੇ
8 रुपए तो 10 रुपए चलता जिथे उगाया जाता वो सानू मिलिया करेगा 90 ते 100 रुपए किलो। ठीक है प्रसव नाथ, तुसी जिस तरीके समझाने की कोशिश की है कणक झोने तो अलावा दालों तो अलावा सेब ते संतरे की गल किनू की गल हो रही है। डॉक्टर ज्ञान सिंह, इन्होंने प्रोड्यूसर कंज्यूमर के विचाले पाड़ा समझाने की कोशिश की है। डॉक्टर ज्ञान सिंह सर, हुण तिकर जो सानू स्थिति समझ आ रही है डॉक्टर ज्ञान सिंह, बाकी तुसी बेहतर दस सकते हो डॉक्टर ज्ञान सिंह, जिहड़े इस बैल्ट तो बाहर लोग बैठे है उन्होंने विचाले ये सवाल है सिर्फ कि प्रोड्यूसर का मामला कल किसान का मामला है, इस अलावा होर कोई मामला नहीं गा, कंज्यूमर का मामला उन्ना ही वड्डा है सर, पर वो जखीरेबाजी वाला कानून है जिहड़ा उसनू उस तरीके ना समझाया नहीं जा रहा डॉक्टर ज्ञान सिंह, जां उत तिकर पहुँचाया नहीं जा रहा। मैं मीडिया वाला सवाल भी किया प्रसव नाश नूं, साढ़े मीडिया की भी जिम्मेवारी है सर, असीं वो कानून बारे दसना नहीं चाहते गे। डॉक्टर ज्ञान सिंह, प्रोड्यूसर ते कंज्यूमर का मामला किवें समझाया जाऊगा डॉक्टर ज्ञान सिंह? देखो गल ये है कि जिहड़े तिन्ने कानून ने इन्हां नूं एक एक करके देखा जाए तिन्ने एक दूजे न इंटरलिंक्ड है। जिहड़े पहले दो कानून है वह किसानां दे उजाड़े दे ने, उत्थों MSP तों वापस हटना ते प्रोक्योरमेंट तो वापस हटना ते कारपोरेट्स दा कब्जा करवाना। जिहड़ा तीजा कानून है उहदे बारे सरकार ने क्लेम यह किया सी कि यह प्रोड्यूसर भाव जिहड़े किसान है ते खपतकार है दोनों के हक च होगा। उह च प्रोड्यूसर वाली गल तां एक भी नहीं हैगी, जदों पहले दोनों पास्यों मंडियां खत्म करके किसानों का लक तोड़ लिया, कारपोरेट फार्मिंग आ गई जां छोटी किसानी रह गई, तां उस तो जिहड़ा कुछ बहुत घट कीमतों से लिया जाऊगा, जदों उहदी कोई स्टोर करन दी लिमिट नहीं होगी, होल्डिंग किसी भी लिमिट तक हो जाऊगी, तां उहदे नाल कीमतां वधन गईआं। हालांकि इह कानून 5 दिन बाद च बणे ने, 5 दिन पहलां आलू ते प्याज दीआं कीमतां वधणियां शुरू हो गईआं सी, इसे करके जिहड़ा इह तुसीं गल कही है वो बहुत ही जायज है कि मीडिया के पार्ट से इस कानून नूं लोकां सामने लियाउण लई कि आम खपतकार किवें जिहड़े हैगे वह अफेक्ट होणगे, वह कम नहीं किया गया जिहड़ा कि करना बणदा है। सर असेंशियल कमोडिटी एक्ट का जो जिक्र करते हैं प्रोफेसर डॉक्टर ज्ञान सिंह सर, उदों मैनू तो इं लगता कि जिहड़ा साडा मीडिया भाईचारा है वो उन्होंने भी उदों पता लगेगा जो उन्होंने दरवाजे पर भी जो आज प्रोफेसर अविनाश कह रहे हैं कि सेब है जो 220 रुपये 40 रुपये किलो आया करूंगा उदों पता लगेगा सर, उदू पहला नहीं पता लगना? देखो गल पता है कि ये सानू आर्थिक विकास मॉडल समझना पैना। दुनिया जो आर्थिक विकास मॉडल अपनाया गया बहुते देशों जो प्रो कारपोरेट आर्थिक विकास मॉडल है, जिदे करके उपरले अत के अमीर 1% से बाकी 99% च पाड़ा बढ़ रहा है, इसलिए 99% चो कुछ 20% के नजदीक जिहड़े हैगे वह भुलेखे च रहिंदे कि असीं उपर नूं जा रहे हैं 1% वालियां नूं। जिहड़ी गल प्रोफेसर अविनाश उन्हां ने कही है जदों सेक सारिआं दे हड्डां नूं लगना है तां पता लगना है कि सानूं किन्ना महंगा पैंदा है। ठीक है बागड़ी साहब, सर सुप्रीम कोर्ट के विचाले जिहड़े डिसीजन हुंदे आ सर उन्हां विचाले एक सवाल यह भी खड़ा हुंदा है कि जदों किसान जथेबंदियां उत्थे नहीं जाना चाहुंदियां गईआं उन्होंने एक पार्टी धिर बनाया जाता है, उस धिर तो जो जवाब मंगे जाते हैं उस सब के विचाले सवाल ये है सर, सुप्रीम कोर्ट इन्होंने मामले स्यू मोटो लै सकती सी, लैना बनता सी? बागरी साहब देखो सुप्रीम कोर्ट किसी भी केस में स्यू मोटो लै सकती है, किसी भी केस में सुप्रीम कोर्ट दी वेस्टेड पावर ने, ये जो पटिशन 3 कैटागरी के ऑलरेडी फाइल हो गए थे बड़े स्ट्रेंज ने, मैक्सीमम पटिशन वो किसानों वालों फाइल किए गए ने, वो दिखते तो है नहीं किसान कितने जिहड़े कहिंदे ने भी यह कानून ठीक ने यह वापस नहीं होने चाहिए। 3 पटिशन अलग अलग जिन्हां च यह एक्टा दे दी वायरीज चैलेंज की गई है भी ये एक्ट टुटने चाहिए ने, किसानों वालों जिहड़े अपने एजीटेट कर रहे हैं बॉर्डर से जिन्हें भी ऑर्गेनाइजेशन ने जिहड़ियां पुरानियां रजिस्टर्ड ऑर्गेनाइजेशन ने वो कोई सुप्रीम कोर्ट नहीं गया, सुओ मोटो नोटिस उन्हां नूं क्लब करके मतलब एक पटिशन गई थी जो यह दिल्ली के आउटर रिंग से बैठे थे, वो कुछ पटिशन उन्होंने कहा कि साडा भी इत्थे आवाजाई बंद हो गई है, साडियां नेसेसिटीज ने जिहड़ियां वह ब्रेकडाउन हो गई ने, वह पटिशन के नाल कोर्ट ने यह पटिशन चुकिया सी, और जिथों तक पहला कोर्ट का रवैया सी वह इदां लगता सी भी शायद ये किसानों के फेवर च कुछ कोर्ट करना चाहती है, बट जिथों तक तुहाडा क्वेश्चन मैं पहला आंसर करता हूँ जो मैं इजाजत दो मैं अगे कलैरीफाई कुछ करना चाहना तो कर दो जी कर दो बागड़ी साहब कर दो। देखो जिन्हें यह फार्मरस ऑर्गेनाइजेशन ने यह पीसफुली प्रोटेस्ट करन दा अधिकार इन्हों कॉन्स्टीट्यूशन ने दिता है, आर्टिकल 19 इंसर्टेड इन अर कॉन्स्टीट्यूशन बाय द फ्रेमर ऑफ द कॉन्स्टीट्यूशन, ना यह हाई कोर्ट ने दिता ना सुप्रीम कोर्ट ने दिता ना किसी सरकार ने प्रोवाइड किया पीसफुल प्रोटेस्ट का जिहड़ा साडा अधिकार है, ना ही यह ले सकते हैं उत्थे। हुण मैं कई मतलब पुछदा भी सुप्रीम कोर्ट ने तुहानूं कहा पीसफुल प्रोटेस्ट कर लो,
ਜਦੋਂ ਇਹ ਰੇਲ ਰੋਕੋ ਅੰਦੋਲਨ ਵਿੱਚ ਪੰਜਾਬ 'ਚ ਬੈਠੇ ਹੋਏ ਸੀ ਰੇਲਾਂ ਰੋਕ ਕੇ, ਉਦੋਂ ਕਿਸੇ ਨੇ ਪਟੀਸ਼ਨ ਫਾਈਲ ਕੀਤੀ ਸੀ, ਮੈਂ ਨਹੀਂ ਕਹਿੰਦਾ ਉਹ ਸਰਕਾਰ ਨੇ ਫਾਈਲ ਕਰਾਈ ਸੀ, ਉਹਦੇ 'ਚ ਸੈਂਟਰਲ ਗਵਰਨਮੈਂਟ ਕਹਿੰਦੀ ਸੀ ਜੀ ਸਾਨੂੰ, ਤੁਸੀਂ ਹਾਈ ਕੋਰਟ ਨੂੰ ਕਹਿੰਦੀ ਸੀ ਤੁਸੀਂ ਆਰਡਰ ਕਰੋ, ਅਸੀਂ CRPF ਲਾ ਕੇ ਹੋਰ ਜਿਹੜੀਆਂ ਸੈਂਟਰਲ ਰੈਪਿਡ ਐਕਸ਼ਨ ਫੋਰਸ ਲਾ ਕੇ ਇਹਨਾਂ ਨੂੰ ਚੁੱਕ ਕੇ ਹਟਾ ਦਿੰਦੇ ਹਾਂ, ਪਰ ਇਹ ਟਰੈਕ ਖਾਲੀ ਕਰਾ ਦਿੰਦੇ ਹਾਂ। ਉੱਥੇ ਵੀ ਮੈਂ ਪੂਰਾ ਇਹਨਾਂ ਦੇ ਬਿਹਾਫ ਤੇ, ਫਾਰਮਰਸ ਦੇ ਬਿਹਾਫ ਤੇ ਪੂਰਾ ਐਜੀਟੇਟ ਕੀਤਾ, ਔਰ ਕੋਰਟ ਨੂੰ ਇਹ ਕਲੈਰੀਫਾਈ ਕੀਤਾ ਕਿ ਜਿਹੜਾ ਫਾਰਮਰ ਹੈ ਇਹਦੀ 3 ਟਾਈਮ ਲੋਡ ਹੈ, ਜੇ ਫਾਰਮਰ ਮਰ ਜੂਗਾ ਅਸੀਂ ਸਾਰੇ ਮਰ ਜਾਵਾਂਗੇ, ਫਾਰਮਰ ਨੂੰ ਮਾਰ ਕੇ ਅਸੀਂ ਸੁਖੀ ਨਹੀਂ ਜੀ ਸਕਦੇ। ਕੋਰਟ ਨੇ 14/10/2020 'ਚ ਇਹ ਆਰਡਰ ਕਰਤਾ ਸੀਗਾ ਕਿ ਵੀ ਪਟੀਸ਼ਨ ਉਹਨਾਂ ਦੀ ਸੀ ਵੀ ਇਹਨਾਂ ਨੂੰ ਉੱਥੋਂ ਉਠਾਓ, ਇਹਨਾਂ ਨੂੰ ਕਰਾਓ। ਇਹ ਮੈਂ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਦੀ ਗੱਲ ਕਰਦਾ। ਜੀ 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 ਕੋਰਟ ਕਹਿੰਦਾ ਨਹੀਂ, ਇਹਨਾਂ ਨਾਲ ਮੀਟਿੰਗ ਕਰੋ ਔਰ ਉਹ ਅਧਿਕਾਰੀ ਮੀਟਿੰਗ ਕਰੋ। ਮੈਂ ਕਿਹਾ ਵੀ ਮੀਟਿੰਗ ਕਰਦੇ ਨੇ ਇਹ ਕਾਗਜ਼ਾਂ 'ਚ ਕਰਦੇ ਨੇ, ਆਊਟਪੁੱਟ ਮੰਗੋ ਕੀ ਹੈ ਮੀਟਿੰਗ ਦੀ। ਕੋਰਟ ਨੇ ਲਿਖਿਆ ਉਹ ਆਰਡਰ 'ਚ, ਮੀਟਿੰਗ ਕਰਕੇ ਸਾਨੂੰ ਪੋਜ਼ਿਟਿਵ ਆਊਟਪੁੱਟ ਦਿਓ, ਇਹਨਾਂ ਦਾ ਸੰਘਰਸ਼ ਜਿਹੜਾ ਇਹ ਪੀਸਫੁਲ ਡੈਮੋਸਟ੍ਰੇਸ਼ਨ ਆ ਕੋਈ ਲੈ ਨਹੀਂ ਸਕਦਾ। ਮੈਂ ਇੱਥੋਂ ਤੱਕ ਕਹਿ ਤਾ ਸੀ ਵੀ COVID-19 ਦੀ ਵਜ੍ਹਾ ਨਾਲ ਅੱਜ ਇਹ ਸਾਡਾ ਗਲਾ ਘੁੱਟਣਾ ਚਾਹੁੰਦੇ ਆ। ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਜਿੰਨੇ ਲੋਕਾਂ ਨੇ, ਪਤਾ ਨਹੀਂ 10 ਜਾਂ 20 ਜਾਂ 50 ਜਿੰਨੇ ਵੀ ਕਾਨੂੰਨ ਹੁਣ ਤੱਕ ਬਣੇ ਹੋਣਗੇ, ਕਿਸੇ ਨੇ ਲੋਕਾਂ ਨੇ ਉੱਥੇ ਉਸ ਟਾਈਮ ਡੈਮੋਸਟ੍ਰੇਸ਼ਨ ਕਰਿਆ, ਐਜੀਟੇਸ਼ਨ ਕਰਿਆ, ਸਰਕਾਰਾਂ ਵਾਪਸ ਲੈ ਲੈਂਦੀਆਂ, ਪ੍ਰੋਸੀਡ ਨਹੀਂ ਕਰਦੀਆਂ ਅੱਗੇ। ਜੇ ਅੱਜ ਕਿਸਾਨਾਂ ਦਾ ਗਲ ਘੁੱਟ ਕੇ ਰੋਕ ਦੋਗੇ COVID-19 ਕਰਕੇ, ਤਾਂ ਇਹਨਾਂ ਦਾ ਰਾਈਟ ਆਫ ਇਕੁਐਲਿਟੀ ਵੀ ਵਾਇਲੇਟ ਹੋ ਜਾਏਗਾ। ਦੂਆ ਜਿਹੜਾ ਮੈਨੂੰ ਆਨਸਰ ਆ ਉਹ ਵੀ ਦੇ ਲੈਣ ਦਿਓ। ਜਿਹੜਾ ਆਰਡਰ ਤੁਸੀਂ ਕਿਹਾ ਸੀ ਉਹ ਆਰਡਰ ਹੈਗਾ 6 ਨਵੰਬਰ 2019 ਦਾ। 4 ਨਵੰਬਰ 2019 ਨੂੰ ਸੁਪਰੀਮ ਕੋਰਟ ਨੇ, ਤੁਹਾਨੂੰ ਯਾਦ ਹੋਣਾ, ਇਹ ਆਰਡਰ ਕਰਤਾ ਸੀ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ ਉਹਨਾਂ ਨੂੰ ਪਰਚੇ ਕਰੋ, ਜੇ SHO ਨਹੀਂ ਕਾਰਵਾਈ ਕਰਦਾ SHO ਤੋਂ ਕਰੋ ਜਾਂ SDM ਤੇ ਕਰੋ। 6 ਤਰੀਕ ਨੂੰ ਫਿਰ ਕੇਸ ਰੱਖ ਲਿਆ ਸੀ ਕਿਉਂਕਿ ਪ੍ਰਿੰਸੀਪਲ ਸੈਕਰੇਟਰੀ ਕਾਲ ਕਰ ਲਏ ਸੀ ਤਿੰਨੋਂ ਸਟੇਟ, ਪੰਜਾਬ, ਹਰਿਆਣਾ ਤੇ ਦਿੱਲੀ ਦੇ। ਜਦੋਂ ਮੈਂ 6 ਤਰੀਕ ਨੂੰ ਦੌੜਿਆ ਕਿਉਂਕਿ ਇਹ ਸੀ ਵੀ ਆਰਡਰ ਗਲਤ ਨਾ ਹੋ ਜਾਏ, ਸੁਪਰੀਮ ਕੋਰਟ ਨੇ ਮੈਨੂੰ 3 ਘੰਟੇ ਸੁਣਨ ਤੋਂ ਬਾਅਦ ਇਹ ਆਰਡਰ ਕਰਤਾ ਸ਼ਾਮ ਨੂੰ 7:30 ਵਜੇ। ਕਿਸਾਨਾਂ ਨੂੰ ਜਿਨ੍ਹਾਂ ਨੇ ਅੱਗ ਨਹੀਂ ਲਾਈ, ਮਾਰਜਨਲ ਫਾਰਮਰ ਨੇ, ਉਹਨਾਂ ਨੂੰ 2400 ਰੁਪਇਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਪ੍ਰੋਵਾਈਡ ਕਰੋ 7 ਦਿਨ ਦੇ ਅੰਦਰ ਅੰਦਰ। ਮੈਂ ਇਹ ਗੱਲ ਇਸ ਕਰਕੇ ਜ਼ਿਕਰ ਕੀਤਾ, ਉਹ ਆਰਡਰ ਪੰਜਾਬ ਵਿੱਚ ਹੁਣ ਤੱਕ ਲਾਗੂ ਨਹੀਂ ਹੋਇਆ। ਉੱਥੇ ਪੰਜਾਬ ਗਵਰਨਮੈਂਟ ਵੀ ਪਾਰਟੀ ਹੈ, ਸੈਂਟਰ ਵੀ ਪਾਰਟੀ ਹੈ। ਬਾਗੜੀ ਸਾਹਿਬ ਸਿੱਧੇ ਸ਼ਬਦਾਂ ਵਿੱਚ ਸਮਝਾ ਦਿਓ ਨਾ ਵੀ ਸੁਪਰੀਮ ਕੋਰਟ ਦੇ ਆਰਡਰ ਜਿਹੜੀਆਂ ਸਰਕਾਰਾਂ ਨਹੀਂ ਮੰਨਦੀਆਂ, ਉਹ ਸਰਕਾਰਾਂ ਇਸ ਲਈ ਕਹਿੰਦੀਆਂ ਸੁਪਰੀਮ ਕੋਰਟ ਚਲੇ ਜਾਓ। Yes, that I am want to say. ਅੱਜ ਤਾਂ ਤੁਸੀਂ ਕਹਿੰਦੇ ਹੋ ਜਿਹੜੇ ਪਾਰਟੀ ਵੀ ਨਹੀਂ ਹੈਗੇ ਕੀ ਉਹਨਾਂ ਤੇ ਲਾਗੂ ਹੋਊਗਾ। ਆਈ ਹੈਵ ਕੁਐਸਚਨਡ, ਸਾਡੀ ਪੂਰੀ ਰਿਸਪੈਕਟ ਹੈ ਸੁਪਰੀਮ ਕੋਰਟ ਲਈ, ਪਰ ਗਵਰਨਮੈਂਟ ਦੀ ਰਿਸਪੈਕਟ ਕਿੱਥੇ ਹੈ ਟੂ ਵਰਡ ਦੀ ਸੁਪਰੀਮ ਕੋਰਟ? ਵਟ ਅਬਾਊਟ ਦੈਟ ਆਰਡਰ? ਇੱਕ ਸਰ, ਨੈਕਸਟ ਇਫ ਯੂ ਪ੍ਰੋਵਾਈਡ ਮੀ ਫਿਊ ਮਿੰਟਸ ਟੂ ਆਰਗਿਊ। ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਬਾਗੜੀ ਸਾਹਿਬ। ਯੈਸ, ਅੰਦੋਲਨ ਨੇ ਕਿਹੜੇ ਏਜੰਡੇ ਢਾਏ ਤੇ ਕਿਹੜੇ ਬਣਾਏ, ਸਵਾਲ ਇਹੀ ਆ ਰਿਹਾ। ਹੁਣ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਵੱਡਾ ਸਵਾਲ ਸੀ ਇਹ ਪੁੱਛਣੇ ਆ, ਖੇਤੀ ਕਾਨੂੰਨਾਂ ਦੇ ਵਿਰੋਧ 'ਚ ਸ਼ੁਰੂ ਹੋਏ ਕਿਸਾਨ ਅੰਦੋਲਨ ਨੇ ਦੇਸ਼ ਨੂੰ ਕਿਹੜਾ ਰਾਹ ਵਿਖਾਇਆ? ਉਹਨਾਂ ਰਾਹਾਂ ਦੀ ਗੱਲ ਕਰਦੇ ਪਏ, ਉਹਨਾਂ ਦਿਸ਼ਾਵਾਂ ਦੀ ਗੱਲ ਕਰਦੇ ਪਏ ਆ ਕਿ ਲੋਕਤੰਤਰ ਦੇ ਚਾਰੇ ਥਾਵੇਂ ਇਸ ਵਕਤ ਕਿੱਥੇ ਖੜੇ ਆ। ਬਾਗੜੀ ਸਾਹਿਬ, ਤੁਸੀਂ ਸੰਖੇਪ ਵਿੱਚ ਆਪਣੀ ਗੱਲ ਪੂਰੀ ਕਰ ਸਕਦੇ ਹੋ? ਯੈਸ, ਤੁਸੀਂ ਇੱਕ ਹੋਰ ਮੈਂ ਤੁਹਾਨੂੰ ਹਾਈਲਾਈਟ ਕਰਦਾ, ਇੱਕ ਮਤਲਬ ਦੈਟ ਇਜ਼ ਦਾ ਇਸ਼ੂ ਆਫ 31/3/2019 ਨੂੰ ਹਰਿਆਣਾ ਗਵਰਨਮੈਂਟ ਦਾ ਇੱਕ ਐਗਜ਼ਾਮ ਸੀ HPSC, ਹਰਿਆਣਾ ਪਬਲਿਕ ਸਰਵਿਸ ਕਮਿਸ਼ਨ, ਜਿਹਦੇ ਵਿੱਚ DSP, ਤਹਿਸੀਲਦਾਰ, ਵੱਡੇ ਏ ਕਲਾਸ ਆਫਿਸਰ ਜਿਹੜੇ ਨੇ ਉਹਨਾਂ ਦੀ ਭਰਤੀ ਦਾ ਟੈਸਟ ਸੀ, ਔਰ 31 ਤਰੀਕ ਸੀ ਉਹਦੀ, 31 ਨੂੰ ਸੰਡੇ ਸੀ, 31 ਤਰੀਕ ਲਈ ਡੇਟ ਫਿਕਸ ਸੀਗੀ, ਔਰ 3 ਦਿਨ ਪਹਿਲਾਂ ਹਰਿਆਣਾ ਗਵਰਨਮੈਂਟ ਨੇ ਇੱਕ ਕਾਰ ਬੈਨ ਕਰਤੇ ਸੀ ਉਹ 'ਚ। ਔਰ ਜਦੋਂ ਮੈਨੂੰ ਪਤਾ, ਮੈਨੂੰ 30/29 ਨੂੰ ਰਾਤੀ ਪਤਾ ਲੱਗਾ, ਚਲੋ 30 ਨੂੰ ਮੈਂ ਉਹ ਰਾਤੋ ਰਾਤ ਡਰਾਫਟ ਕਰਕੇ ਪਟੀਸ਼ਨ ਜਿਹੜੀ ਫਾਈਲ ਕੀਤੀ, ਔਰ ਸੈਚਰਡੇ ਨੂੰ ਉਹ ਜਿਹੜੀ ਪਟੀਸ਼ਨ ਹੈ ਹਾਈ ਕੋਰਟ ਦੇ ਡਿਵੀਜ਼ਨ ਬੈਂਚ, ਸਪੈਸ਼ਲ ਬੈਂਚ, ਕਿਉਂਕਿ ਸੈਚਰਡੇ ਵਰਕਿੰਗ ਨਹੀਂ ਹੁੰਦਾ, ਉਹ ਰਾਤ ਤੱਕ ਆਰਗੂਮੈਂਟ ਹੋ ਕੇ ਉਹ 'ਚ ਅਲਾਓ ਹੋਏ 5 ਕਕਾਰ। ਮੈਂ ਹੁਣ ਤੁਹਾਨੂੰ ਕਲੈਰੀਫਾਈ ਕਰਦਾ ਵਟ ਇਜ਼ ਦੀ ਇੰਟੈਂਸ਼ਨ। ਤੁਸੀਂ ਪੁੱਛ ਰਹੇ ਸੀ ਵੀ ਅੰਦੋਲਨ ਨੇ ਕੀ ਹਾਸਲ ਕੀਤਾ, ਇਹ ਹਰਿਆਣਾ ਗਵਰਨਮੈਂਟ ਬੈਨ ਕਰਦੀ ਸੀ 5 ਕਕਾਰਾਂ ਤੇ ਇੱਕ ਕਿਸਮ ਦਾ ਜਿਹੜੇ ਗੁਰਸਿੱਖ ਬੱਚੇ ਸੀ ਉਹਨਾਂ ਲਈ ਰੋਕ ਸੀ, ਉਹ ਮੈਂ 30/3 ਨੂੰ ਇਹ ਰਾਤੀ 8 ਵਜੇ ਆਰਡਰ ਆਇਆ, ਕਿਉਂਕਿ ਦੂਜੇ ਦਿਨ ਐਗਜ਼ਾਮ ਸੀ, ਸਪੈਸ਼ਲ ਬੈਂਚ ਨੇ ਕੀਤਾ ਵੀ 5 ਕਕਾਰ ਪਹਿਨ ਕੇ ਜਾ ਸਕਦੇ ਨੇ, ਕਿਰਪਾਨ ਤੇ ਕੜੇ ਨੂੰ ਤੁਸੀਂ ਬੈਨ ਨਹੀਂ ਕਰ ਸਕਦੇ। ਜਿਹੜਾ ਅੱਜ ਦਾ ਅੰਦੋਲਨ ਪੀਸਫੁਲ ਪ੍ਰੋਟੈਸਟ ਹੈ, ਆਈ ਹੈਵ ਹਰਡ ਦੀ ਜਨਰਲ ਪਬਲਿਕ ਫਰੋਮ ਹਰਿਆਣਾ, ਜਿਹੜੇ ਕਿ ਕਿਸੇ ਹੋਰ ਗਰੁੱਪਾਂ ਨੂੰ ਬਿਲੋਂਗ ਕਰਦੇ ਸੀ, ਕੁਛ ਲੋਕ ਦਸਤਾਰਾਂ ਬੰਨ ਕੇ ਆਪਣੀਆਂ ਦਾੜੀਆਂ ਰੱਖ ਕੇ, ਉਹਨਾਂ ਨੇ ਪੱਗਾਂ ਵੀ, ਦਸਤਾਰਾਂ ਵੀ ਸਜਾਈਆਂ ਨੇ। ਆਈ ਹੈਵ ਹਰਡ ਦੀ ਸਪੀਚ ਓਨਲੀ, ਉਹ ਕੋਈ ਜਿਹੜਾ ਜਾਟ ਅੰਦੋਲਨ ਸੀ ਉਹ 'ਚ ਅੰਦਰ ਰਹੇ ਨੇ 4 ਸਾਲ, ਉਹ ਕਹਿੰਦੇ ਅਸੀਂ ਅੱਜ ਪੰਜਾਬੀ ਹੈ, ਵੀ ਆਰ ਨੋਟ ਐਨੀਥਿੰਗ ਐਲਸ। ਸੋ ਇਹ ਇਹਨਾਂ ਦਾ ਜੋ ਰਵੱਈਆ ਪੀਸਫੁਲ,
ਇਹ ਸਿੱਖੀ ਸਿਧਾਂਤਾਂ ਤੋਂ ਇੰਨੇ ਕੁ ਲੋਕ ਪ੍ਰਸੰਨ ਹੋ ਗਏ, ਜਿਵੇਂ ਇੰਟੈਂਸ਼ਨ ਗਵਰਨਮੈਂਟ ਦੀ ਇਹ ਸੀ ਵੀ ਇਹਨਾਂ ਨੂੰ ਐਲੀਗੇਸ਼ਨ ਲਾ ਕੇ ਕੁਛ ਹੋਰ ਕਰਕੇ ਪਿੱਛੇ ਲੈ ਜਾਈਏ, ਉਹ ਚ ਇਟ ਇਜ਼ ਦੀ ਠੀਕ ਠੀਕ ਹੈ ਸਕਸੈਸਫੁਲ ਬਾਗੜੀ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਖਾਲਿਸਤਾਨ ਵਾਲਾ ਏਜੰਡਾ ਜਿਹੜਾ ਸਰਕਾਰ ਜਾਂ ਹੋਰ ਸਿਆਸਤਦਾਨਾਂ ਵੱਲੋਂ ਚੁੱਕਿਆ ਜਾ ਰਿਹਾ ਸੀਗਾ ਉਸ ਨੂੰ ਫੇਲ ਕੀਤਾ ਗਿਆ, ਤੁਸੀਂ ਇਹ ਕਹਿਣਾ ਚਾਹ ਰਹੇ ਹੋ। ਡਾਕਟਰ ਗਿਆਨ ਸਿੰਘ, ਜਿਹੜੀ ਇੱਕ ਗੱਲ ਇਹਨਾਂ ਨੇ ਬਾਗੜੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਸਾਰੀਆਂ ਪਟੀਸ਼ਨਾਂ ਵੀ ਪੈਂਦੀਆਂ, ਸੁਪਰੀਮ ਕੋਰਟ ਸੂ ਮੋਟੋ ਵੀ ਲੈ ਸਕਦਾ। ਡਾਕਟਰ ਗਿਆਨ ਸਿੰਘ, ਸਰ ਕਿਸਾਨ ਜਥੇਬੰਦੀਆਂ ਨੂੰ ਇਹ ਚੀਜ਼ਾਂ ਜਿਹੜੀਆਂ ਸਮਝ ਆਈਆਂ ਇਹ ਸਾਰੇ ਮੁੱਦੇ, ਕੀ ਉਹ ਪੂਰੇ ਦੇਸ਼ ਦਾ ਅੰਦੋਲਨ ਇਸ ਨੂੰ ਬਣਾ ਸਕੇ ਆ? ਸਰ ਇਹ ਸਵਾਲ ਹੁਣ ਤੱਕ ਪੁੱਛਿਆ ਜਾ ਰਿਹਾ ਜੋ ਅਸੀਂ ਡਿਬੇਟ ਕਰਦੇ ਹਾਂ ਸਰ, ਜੇ ਕੋਈ ਸੱਤਾ ਪੱਖ ਦਾ ਕੋਈ ਲੀਡਰ ਹੁੰਦਾ ਉਹ ਕਹਿੰਦਾ ਪੰਜਾਬ ਹਰਿਆਣਾ ਅਤੇ ਵੈਸਟਰਨ ਯੂਪੀ ਦਾ ਕੁਝ ਪਾਰਟ ਆ ਜਿਹੜਾ ਉੱਥੇ ਬੈਠਾ ਹੋਇਆ, ਇਸ ਤੋਂ ਇਲਾਵਾ ਕਹਿੰਦੇ ਬਾਕੀ ਦੇਸ਼ ਨੂੰ ਤਾਂ ਪਤਾ ਹੀ ਨਹੀਂ, ਤੁਸੀਂ ਐਵੇਂ ਰੋਲਾ ਪਾਈ ਜਾਂਦੇ ਹੋ। ਡਾਕਟਰ ਗਿਆਨ ਸਿੰਘ, ਦੇਖੋ ਗੱਲ ਇਹ ਹੈ ਕਿ ਲੀਗਲ ਆਸਪੈਕਟ ਬਾਗੜੀ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਦੱਸ ਰਹੇ ਨੇ, ਤੇ ਪਰ ਜਿਹੜੀ ਦੂਜੀ ਗੱਲ ਹੈਗੀ ਇਹ ਗੱਲ ਲੀਗਲ ਨਹੀਂ ਹੈਗੀ, ਗੱਲ ਪੋਲੀਟੀਕਲ ਹੈ। ਜੇ ਪੋਲੀਟੀਕਲ ਗੱਲ ਹੈ ਤਾਂ ਇਹਨੂੰ ਪੋਲੀਟੀਕਲ ਲੈਵਲ ਤੇ ਸੈਟਲ ਹੋਣਾ ਚਾਹੀਦਾ, ਕਿਉਂਕਿ ਪਾਰਲੀਮੈਂਟ ਨੇ ਕਾਨੂੰਨ ਪਾਸ ਕੀਤੇ ਆ। ਸਰ ਪੋਲੀਟਿਕਸ ਤਾਂ ਫਿਰ ਇਹਨੂੰ ਲੀਗਲ ਲੈ ਕੇ ਜਾਂਦੀ, ਡਾਕਟਰ ਗਿਆਨ ਸਿੰਘ ਪੋਲੀਟਿਕਸ ਇਹਨੂੰ ਲੀਗਲ ਲੈ ਕੇ ਜਾਂਦੀ ਪਈ ਨਾ ਸਰ ਹਰ ਗੱਲ ਤੇ, ਹਾਲਾਂਕਿ ਕਿਸਾਨ ਜਥੇਬੰਦੀਆਂ ਹਰ ਵਾਰੀ ਖਾਰਜ ਕਰਦੀਆਂ ਇਹ ਗੱਲ। ਨਹੀਂ ਇਹ ਬਿਲਕੁਲ ਠੀਕ ਹੈ, ਉਹਨਾਂ ਨੂੰ ਉੱਥੋਂ ਕੁਛ ਨਜ਼ਰ ਆਉਂਦਾ ਹੈਗਾ, ਹੈਨਾ, ਜਿਹੜਾ ਕਿ ਦਿਖ ਵੀ ਰਿਹਾ ਹੈਗਾ। ਪਰ ਗੱਲ ਹੈ ਕਿ ਜਿਹੜਾ ਹੁਣ ਤੁਹਾਡਾ ਸਵਾਲ ਹੈ ਕਿ ਇਹਦੇ ਵਿੱਚੋਂ ਲੋਕ ਅੰਦੋਲਨ ਬਣ ਸਕਿਆ, ਹਾਸਲ ਕੀ ਹੋਇਆ, ਪਹਿਲਾਂ ਤਾਂ ਇਹ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਸੀ, ਉਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਨਹੀਂ ਰਿਹਾ, ਪੰਜਾਬ ਦੇ ਵਿੱਚ ਵੱਖ ਵੱਖ ਵਰਗ ਇਹਦੇ ਨਾਲ ਲੱਗੇ, ਤੇ ਹੁਣ ਤੇ ਪੂਰੇ ਭਾਰਤ ਦੇ ਵਿੱਚ ਕਿਸਾਨ ਤੇ ਵੱਖ ਵੱਖ ਵਰਗ ਲੱਗੇ ਨੇ, ਜਿਹੜੇ ਵੱਖ ਵੱਖ ਵਰਗ ਪਿਛਲੇ ਲੰਬੇ ਟਾਈਮ ਤੋਂ ਇਹ ਦਵਾਏ ਜਾਂਦੇ ਆ ਰਹੇ ਨੇ, ਉਹ ਸਾਰਿਆਂ ਨੂੰ ਆਪਦਾ ਅੰਦੋਲਨ ਬਣਨ ਲੱਗ ਗਿਆ। ਇਸੇ ਕਰਕੇ ਸਿੰਘੂ ਬਾਰਡਰ ਜਾਂ ਦੂਜੇ ਬਾਰਡਰ ਤੇ ਜਦੋਂ ਲੋਕਾਂ ਦਾ ਲੱਗੇ ਹੋਏ ਸੁਣਦੇ ਆ ਪ੍ਰੋਗਰਾਮ, ਤਾਂ ਉੱਥੋਂ ਇੱਕ ਰਾਹਤ ਮਿਲਦੀ ਹੈ ਕਿ ਲੋਕ ਆਪਦੇ ਹੱਕਾਂ ਲਈ ਬਚਾਅ ਦੀ ਨੀਤੀ ਤੋਂ ਸੰਘਰਸ਼ ਦੀ ਨੀਤੀ ਵੱਲ ਆ ਰਹੇ ਨੇ। ਪ੍ਰਸਵ ਨਾਥ, ਜਿਹੜੀ ਗੱਲ ਡਾਕਟਰ ਗਿਆਨ ਸਿੰਘ ਹਰੀ ਕਹਿ ਰਹੇ ਆ, ਮਿਸਟਰ ਬਾਗੜੀ ਨੇ ਵੀ ਕਹੀ ਹੈ, ਤੁਹਾਨੂੰ ਲੱਗਦਾ ਕਿ ਦੇਸ਼ ਨੂੰ ਇੱਕ ਨਵਾਂ ਰਾਹ ਦਿਖਾਤਾ ਇਸ ਅੰਦੋਲਨ ਨੇ ਜਾਂ ਨਹੀਂ, ਹਜੇ ਵੀ ਸਾਨੂੰ ਇੰਤਜ਼ਾਰ ਕਰਨਾ ਪਊਗਾ? ਪ੍ਰਸਵ ਨਾਥ, ਦੇਖੋ ਹਰ ਤਰ੍ਹਾਂ ਨਾਲ ਨਵਾਂ ਰਾਹ ਇਸ ਤਰ੍ਹਾਂ ਹੈ, ਮੈਂ ਭਾਈਚਾਰੇ ਦੀ ਗੱਲ ਪਹਿਲਾਂ ਕਰ ਚੁੱਕਾ, ਭਾਈਚਾਰਾ ਸਿਰਫ ਦੋ ਸਟੇਟਸ ਤੇ ਨਹੀਂ ਰਿਹਾ, ਬਹੁਤ ਸਾਰੀਆਂ ਸਟੇਟਸ ਇਸ ਵੇਲੇ ਐਜੀਟੇਟ ਕਰ ਰਹੀਆਂ, ਸਿਰਫ ਸਾਡਾ ਮੀਡੀਆ ਜਿਹੜਾ ਹੈ ਉਹ ਹਜੇ ਵੀ ਓਪਨਲੀ ਬਾਈ ਜਿਹੜਾ ਹੈ ਬਾਇਸਡ ਹੈ, ਉਹ ਨਹੀਂ ਦਿਖਾ ਪਾ ਰਿਹਾ। ਦੂਸਰੀ ਜਿਹੜੀ ਇੰਪੋਰਟੈਂਟ ਚੀਜ਼ ਹੈ, ਤੁਸੀਂ ਸੁਪਰੀਮ ਕੋਰਟ 'ਤੇ ਗੱਲ ਕਰ ਰਹੇ ਸੀ, ਮੈਨੂੰ ਇੱਕ ਲਾਈਨ ਕਹਿਣ ਦੀ ਇਜਾਜ਼ਤ ਜ਼ਰੂਰ ਦੇਣਾ ਕਿ ਜਨਾਬ ਸਾਡੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਆਪਣੇ ਲਈ ਬੈਟਿੰਗ ਕਰਵਾਈ, ਜੋ ਕੁਛ ਵੀ ਹੋਇਆ, ਜੋ ਬਾਗੜੀ ਸਾਹਿਬ ਨੇ ਦੱਸਿਆ ਨਾ ਵੀ ਸਾਨੂੰ ਸ਼ੁਰੂ 'ਚ ਲੱਗਾ ਵੀ ਸ਼ਾਇਦ ਸੁਪਰੀਮ ਕੋਰਟ ਕਿਸਾਨਾਂ ਦੀ ਗੱਲ ਕਰ ਰਿਹਾ, ਸੁਪਰੀਮ ਕੋਰਟ ਨੇ ਓਪਨ ਜਿਹੜੀ ਹੈ ਉਹ ਗਵਰਨਮੈਂਟ ਲਈ ਬੈਟਿੰਗ ਕੀਤੀ। ਇਹ ਜਿਹੜੀ ਐਜੀਟੇਸ਼ਨ ਹੈ ਇਹਦੇ 'ਚੋਂ ਕੀ ਨਵਾਂ ਨਿਕਲਿਆ, ਨਵਾਂ ਇਹ ਸਾਹਮਣੇ ਆ ਰਿਹਾ ਕਿ ਜਨਾਬ ਸਰਕਾਰ ਨੇ ਵਾਰੀ ਵਾਰੀ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਡਿਮੋਲਿਸ਼ ਕੀਤਾ, ਭਾਵੇਂ ਉਹ ਐਨ ਆਈ ਏ ਨੂੰ ਤੁਸੀਂ ਮਿਸਯੂਜ਼ ਕੀਤਾ, ਭਾਵੇਂ ਉਹ CBI ਹੈ, ਭਾਵੇਂ ਉਹ ਇਨਕਮ ਟੈਕਸ ਹੈ, ਭਾਵੇਂ PSU ਨੂੰ ਵੇਚਿਆ ਜਾ ਰਿਹਾ, ਸਰਕਾਰ ਇਸ ਵੇਲੇ ਕੁਛ ਵੀ ਇਹੋ ਜਿਹਾ ਨਹੀਂ ਜਿਹੜਾ ਐਮਰਜੈਂਸੀ ਤੋਂ ਵੱਖਰਾ ਹੋਵੇ। ਮੈਂ ਤੁਹਾਨੂੰ ਹਜੇ ਵੀ ਦੱਸਦਾ, ਐਮਰਜੈਂਸੀ 1975 ਵਾਲੀ ਦੇ ਵਿੱਚ 1000 ਖਾਮੀਆਂ ਸਨ, ਪਰ ਉਹਨਾਂ ਦੇ ਵਿੱਚ ਕੁਛ ਫਾਇਦੇ ਵੀ ਹੋਏ, ਉਹ ਫਾਇਦੇ ਅੱਜ ਅਸੀਂ ਨਹੀਂ ਗਿਣਦੇ, ਅਸੀਂ ਖਾਮੀਆਂ ਗਿਣਦੇ ਹਾਂ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਇੱਕ ਪਰਟੀਕੁਲਰ ਪਾਰਟੀ ਨਾਲ ਹੋ, ਇੱਕ ਪਰਟੀਕੁਲਰ ਗਰੁੱਪ ਨਾਲ ਹੋ, ਤੁਹਾਡੀ ਵਾਹ ਵਾਹ ਹੈ, ਬਾਕੀ ਸਭ ਥੱਲੇ ਥੱਲੇ ਹੈ। ਇਹ ਜਿਹੜਾ ਹੈ ਇਹ ਐਕਸਪੋਜ਼ ਹੋ ਰਿਹਾ। ਤੁਸੀਂ ਇਸ ਨੂੰ ਅਣਐਲਾਨੀ ਐਮਰਜੈਂਸੀ ਕਹਿ ਰਹੇ ਹੋ? ਦੇਖੋ ਆਲਮੋਸਟ ਉਹੀ ਗੱਲ ਹੈ ਜੀ, ਅਣਐਲਾਨੀ ਇਸ ਤਰ੍ਹਾਂ ਹੈ ਵੀ ਜੇ ਕੋਈ ਪੱਤਰਕਾਰ ਕਿਸੇ ਮੀਡੀਆ ਦਾ ਕੋਈ ਗੱਲ ਕਰਦਾ, ਅਗਲੇ ਦਿਨ ਆਰਡਰ ਆ ਜਾਂਦੇ ਜੀ ਇਹਨੂੰ ਰਿਮੂਵ ਕਰੋ। ਮੈਂ ਕਮ ਸੇ ਕਮ 10 ਦਾ ਨਾਂ ਤਾਂ ਹੁਣੇ ਲੈ ਸਕਦਾ ਜਿਨ੍ਹਾਂ ਨੂੰ ਚੰਗੇ ਚੰਗੇ TV ਔਰ ਪ੍ਰਿੰਟ ਮੀਡੀਆ 'ਚੋਂ ਕੱਢਿਆ ਗਿਆ ਸਿਰਫ ਇਸ ਲਈ ਕਿ ਉਹ ਸਰਕਾਰ ਦੇ ਖਿਲਾਫ ਬੋਲਣ ਦੀ ਜ਼ਰੂਰਤ ਕਰਦੇ ਸੀ ਜਾਂ ਹਿੰਮਤ ਕੀਤੀ ਉਹਨਾਂ ਨੇ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਹੁਤ ਬੇਬਾਕੀ ਨਾਲ ਪ੍ਰਸਵ ਨਾਸ਼ ਨੇ ਗੱਲ ਕੀਤੀ ਹੈਗੀ ਹੈ, ਅਤੇ ਬੇਬਾਕੀ ਨਾਲ ਗੱਲ ਰੱਖਣੀ ਵੀ ਪੈਂਦੀ ਹੈ ਕਿਉਂਕਿ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਹੈ, ਜੋ ਸੰਵਿਧਾਨ ਕਹਿੰਦਾ ਸਾਨੂੰ ਮੰਨਣਾ ਪਵੇਗਾ, ਅਤੇ ਸੰਵਿਧਾਨ ਇਹ ਕਹਿੰਦਾ ਕਿ ਖੇਤੀ ਕਾਨੂੰਨ ਆ ਜਿਹੜੇ ਉਹ ਸਟੇਟ ਸਬਜੈਕਟ ਹੈ, ਕਿਸਾਨ ਜਥੇਬੰਦੀਆਂ ਦਾਅਵਾ ਕਰਦੀਆਂ। ਪਰ ਸਭ ਦੇ ਵਿਚਾਲੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਜਿਸ ਤਰੀਕੇ ਨਾਲ ਅਸੀਂ ਕਾਨੂੰਨ ਬਣਾਇਆ, ਅਸੀਂ ਕੋਈ ਕਾਨੂੰਨ ਆ ਜਿਹੜਾ ਸੰਵਿਧਾਨ ਹੈ ਜਾਂ ਉਹਦੀ ਵਾਇਲੇਸ਼ਨ ਨਹੀਂ ਕੀਤੀ ਗਈ।
तो यही यही सवाल कर रहे हैं, किसान अंदोलन देश में हासिल किया, प्रोड्यूसर कंज्यूमर का मामला जो तुम्हें समझ आ जाएगा, पेट से कारपोरेट का मामला जो तुम्हें समझ आ जाएगा, कणक से अणख का मामला जो तुम्हें समझ आ जाएगा, अमीर तो गरीब का पाड़ा जो तुम्हें समझ आ जाएगा, जो 86% मार्चल किसान बारे तुम्हें समझ आ जाएगा, जो तुम्हें खेत मजदूर का दर्द भी समझ आ जाएगा, गरीबी रेखा तो हेठा किन्ने भारती रह रहे, भुखे किन्ने सौंदे, तुम्हें भी समझ आ जाएगा। जे तुम ये सब कुछ समझना तो संजीदा होना पवेगा, इन कानून बारे देखना पवेगा, पढ़ना पवेगा, ता ही तुम्हें पता लगेगा असेंशियल कमोडिटी एक्ट है वो कला किसान ते नहीं तुहाड़े ते भी असर पा रहा। बिल्कुल वापस आ रहे हैं, खेती कानून के विरोध शुरू हुए किसान अंदोलन ने देश नूं केड़ा राह विखाया? बागड़ी साहब एक पोलीटिकल सवाल मैं तुहाड़े तो जरूर लैणा, लीगली तुसीं सारे एस्पेक्ट दसदे पए हो। बागड़ी साहब सवाल यह है कि जदों सरकारां कहिंदियां सूबा सरकारां कि असीं सुप्रीम कोर्ट चले जावांगे, तो जदों वह नहीं जाते तो विरोधी धिरां कहिंदी है तुसीं तां क्या असीं जांदे क्यों नहीं पए, इस मौके पर वो पोलीटिकल सिस्टम है जिहड़ा वो सर कित्थे खड़ा? बागड़ी साहब एक सवाल तो यह है सर, दूजा सवाल यह है सर कि जे वो सुप्रीम कोर्ट चले गए तो इस केस का सिनेरियो कुछ बदल जाएगा? बागड़ी साहब दो सवाल सर। सर लेट मी क्लैरिफाई, दी वन ऑफ दी बेस्ट पॉलिटिशियन इन आवर डेमोक्रेसी मे बी इन इंडिया, आई मे से सो, इट शुड नॉट बी लाइक दिस। मैं ये गल तुहानू दोबारा फिर तो क्लैरिफाई कर दिना, जिहड़ा एग्रीकल्चर विषय है अंडर आर्टिकल 246 ऑफ द कॉन्स्टिट्यूशन, उस पहला ही बाइफरकेट किया है 7th शेड्यूल दे विच, किहड़ा यूनियन लिस्ट है, सेंटर लिस्ट है, कनकरेंट लिस्ट है, जिहड़ा स्टेट लिस्ट 14 नंबर है वह एग्रीकल्चर नू कवर करता है। इन्होंने की किया, इन्होंने कॉनकरेंट लिस्ट होंगी है जिथे सेंटर भी बना सकता स्टेट भी बना सकती है, ਉਹਦੀ ਐਂਟਰੀ ਨੰਬਰ 33 ਹੈ, ਉੱਥੇ ਟ੍ਰੇਡ ਕਮਰਸ ਦੀ ਗੱਲ ਕਰਦੇ ਨੇ, ਉੱਥੇ ਚੱਲ ਕੇ ਇਹਨਾਂ ਨੇ ਯੂਜ਼ ਕਰ ਲਿਆ। ਇੱਕ ਮਿੰਟ ਲਈ ਮੰਨ ਲਓ ਵੀ ਇਹਨਾਂ ਨੇ ਉਹ ਐਕਸਰਸਾਈਜ਼ ਜਿਹੜੀ ਹੈ ਕੀਤੀ ਸੈਂਟਰਲ ਗਵਰਨਮੈਂਟ ਨੇ, ਉਹ ਕੁਤਾਹੀ ਕਰਕੇ ਮਤਲਬ ਉਹ ਪਾਸ ਕਰਤੇ। ਹੁਣ ਡਿਸਪਿਊਟ ਸਪੋਜ਼ ਕਰ ਲਓ ਇੱਕ ਸਟੇਟ ਤੇ ਸੈਂਟਰ ਵਿੱਚ ਹੈ, ਤੇ ਸਾਡਾ ਆਰਟੀਕਲ 131 ਆਫ ਇੰਡੀਅਨ ਕੰਸਟੀਟਿਊਸ਼ਨ ਕਹਿੰਦਾ ਕਿ ਅਗਰ ਕੋਈ ਏਦਾਂ ਦਾ ਡਿਸਪਿਊਟ ਹੈ ਤਾਂ ਸੁਪਰੀਮ ਕੋਰਟ ਦੇ ਵਿੱਚ ਸਟੇਟ ਗਵਰਨਮੈਂਟ ਜਾ ਸਕਦੀ ਹੈ। ਹੁਣ ਸਟੇਟ ਗਵਰਨਮੈਂਟ ਨੇ ਪੰਜਾਬ ਨੇ ਕੀ ਕੀਤਾ, ਇਨਸਟੈਡ ਆਫ ਅਪਰੋਚਿੰਗ ਦੈਟ ਵੈਰੀ ਰੈਮਡੀ ਬਿਫੋਰ ਦੀ ਐਪੈਕਸ ਕੋਰਟ, ਇਹਨਾਂ ਨੇ ਅਮੈਂਡਮੈਂਟ ਕਰਤੀ, ਇਹਦੇ 'ਚ ਜਿਹੜਾ ਸੈਂਟਰਲ ਐਕਟ ਪਾਰਲੀਮੈਂਟ ਸੈਂਟਰਲ ਲੈਜੀਸਲੇਚਰ ਨੇ ਬਣਾਇਆ ਉਹ ਇੱਕ ਮੇਅਰ ਰੈਜ਼ੋਲੂਸ਼ਨ ਫਾਈ ਕਰਕੇ ਸਟੇਟ ਦੀ ਲੈਜੀਸਲੇਟਿਵ ਅਸੈਂਬਲੀ ਨੇ ਕੀਤਾ, ਉਹ ਗਵਰਨਰ ਨੇ ਵੀ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਅਪਰੂਵ ਨਹੀਂ ਕੀਤਾ, ਕਰਨਾ ਤਾਂ ਉਹ ਪ੍ਰੈਜੀਡੈਂਟ ਨੇ ਕਿਉਂਕਿ ਸੈਂਟਰਲ ਨਾ ਉਹ ਹੋਣਾ। ਸੋ ਅਗਰ ਗਵਰਨਮੈਂਟ ਦੀ ਇੰਟੈਂਸ਼ਨ ਕਲੀਅਰ ਹੈ ਸਟੇਟ ਗਵਰਨਮੈਂਟ ਉਸ ਦਰਦ ਨੂੰ ਮਹਿਸੂਸ ਕਿਉਂ ਨਹੀਂ ਕਰ ਪਾ ਰਹੀ ਸਰ? ਮੇਰਾ ਸਵਾਲ ਤਾਂ ਇਹ ਹੈ ਬਾਗੜੀ ਸਾਹਿਬ, ਜੇ ਤੁਸੀਂ ਕਹਿ ਰਹੇ ਹੋ ਸਟੇਟ ਯੂਨੀਅਨ ਕੰਕਰੈਂਟ ਲਿਸਟ ਦੇ ਵਿੱਚ ਸਭ ਕੁਛ ਹੈਗਾ ਤਾਂ ਫਿਰ ਸਟੇਟ ਨੂੰ ਸਰ ਸਟੇਟ ਗਵਰਨਮੈਂਟ ਨੂੰ ਦਰਦ ਕਿਉਂ ਨਹੀਂ ਮਹਿਸੂਸ ਹੋ ਰਿਹਾ? ਕਿਸਾਨ ਜਥੇਬੰਦੀਆਂ ਸਰ ਵਾਰ ਵਾਰ ਫੈਡਰਲ ਸਟਰਕਚਰ ਦਾ ਮੁੱਦਾ ਚੱਕਦੀਆਂ ਪਈਆਂ ਸਰ, ਇਹ ਕਿਸਾਨ ਜਥੇਬੰਦੀਆਂ ਡਿਊਟੀ ਥੋੜੀ ਹੈ ਸਰ? Yes, that is the law laid down in 1978 Keshavanand Bharati case, jide che ho gaya si federal structure is the basic feature of our constitution, ode ch koi amendment bhi nahi ho sakdi. Hun state government jehdi hai, state government agar tusi usually dekhoge bahut lagda vi haan bahut rola pa reha, but main ohi gal karda, they may approach, ਮੈਂ ਤੁਹਾਨੂੰ 131 ਦੇ ਵਿੱਚ ਕਹਿ ਚੁੱਕਿਆ ਵੀ ਜਾ ਸਕਦੇ ਨੇ ਕਿਉਂਕਿ ਸਟੇਟ ਨੂੰ ਕੌਣ ਰੋਕਦਾ ਹੈ? ਅਗਰ ਕਿਸੇ ਇੰਡੀਵਿਜੁਅਲ ਨੇ ਜਾਣਾ ਹੈ ਤਾਂ ਉਹ ਆਰਟੀਕਲ 32 'ਚ ਜਾਊਗਾ, ਬ੍ਰੀਚ ਆਫ ਜਾਂ ਇਹਦੀ ਵਾਇਰੀਸ ਚੈਲੰਜ ਕਰਨ ਵਾਸਤੇ ਅਲੱਗ ਅਲੱਗ ਜਿਹੜੇ ਆਰਟੀਕਲ ਨੇ ਉਹ ਇੱਥੇ ਮਤਲਬ 131 ਬਣਾਇਆ ਹੀ ਇਸ ਕਰਕੇ ਹੋਇਆ ਨਾ, ਕੰਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ। ਠੀਕ ਹੈ ਬਾਗੜੀ ਸਾਹਿਬ, ਬਾਗੜੀ ਸਾਹਿਬ ਜੇ ਸਟੇਟ ਚਲੀ ਜਾਂਦੀ ਹੈ ਤੇ ਕਿਸਾਨ ਅੰਦੋਲਨ ਨੁਕਸਾਨ ਹੋਊਗਾ? ਨਹੀਂ, ਕਿਸਾਨਾਂ ਦਾ ਤਾਂ ਅੰਦੋਲਨ ਹੀ ਬੜਾ ਕਲੀਅਰ ਹੈ, ਉਹ ਕਹਿੰਦੇ ਜਿਹਨੇ ਜਾਣਾ ਜਾਵੇ, ਸਾਡੇ ਵਾਸਤੇ ਸੈਂਟਰਲ ਗਵਰਨਮੈਂਟ ਪਾਰਲੀਮੈਂਟ ਨੇ ਕਾਨੂੰਨ ਬਣਾਇਆ ਇਹੀ ਰਿਪੀਲ ਕਰੇ, ਉਹ ਤਾਂ ਬੜਾ ਕਲੀਅਰ ਹੈ। ਠੀਕ ਠੀਕ, ਨਾ ਕੋਈ ਜਾਈ ਜਾਵੇ ਆਈ ਜਾਵੇ, ਇਟ ਇਜ਼ ਵੈਰੀ ਕੀ, ਦੈਟ ਇਜ਼ ਅ ਰੀਜ਼ਨ, ਇਟ ਇਜ਼ ਅ ਸਕਸੈਸਫੁਲ, ਇਹੀ ਤਾਂ ਸਿਰਦਰਦੀ ਬਣੀ ਹੋਈ ਹੈ। ਉਹਨਾਂ ਦਾ ਰਾਹ ਇੱਕ ਹੈ, ਉਹਨਾਂ ਦਾ ਰਾਹ ਵੱਖ ਵੱਖ ਨਹੀਂ ਹੈਗਾ, ਤੁਸੀਂ ਬਿਲਕੁਲ ਕਲੀਅਰ ਕਰਾਇਆ। ਹਾਂਜੀ ਅਵਨਾਸ਼ ਸਿੰਘ ਜੀ, ਲਾਸਟ ਕਮੈਂਟ ਅਵਨਾਸ਼ ਸਿੰਘ ਜੀ। ਮੈਂ ਬਸ ਇਹ ਗੱਲ ਕਹਿਣਾ ਚਾਹੁੰਦਾ ਵੀ ਹਰ ਪਾਰਟੀ ਨੇ, ਹਰ ਪੋਲੀਟੀਕਲ ਪਾਰਟੀ ਨੇ ਇਸ ਦੇ ਵਿੱਚ ਸਟੇਟ ਦੇ ਵਿੱਚ ਆਪਣੀਆਂ ਆਪਣੀਆਂ ਰੋਟੀਆਂ ਸੇਕੀਆਂ ਨੇ, ਹੁਣ ਸਾਰੇ ਨਾਲ ਦਿਖਦੇ ਆ। ਔਰ ਕਿਸਾਨਾਂ ਦਾ ਜਿਹੜਾ ਬਾਗੜੀ ਸਾਹਿਬ ਨੇ ਦੱਸਿਆ ਨਾ, ਕਿਸਾਨਾਂ ਦਾ ਸਟੈਂਡ ਬਹੁਤ ਕਲੀਅਰ ਹੈ ਵੀ ਤੁਸੀਂ ਜਿਹਨੇ ਜੋ ਕੁਛ ਕਰਨਾ ਕਰੀ ਜਾਓ, ਸਾਨੂੰ ਆਪਣੀ ਐਜੀਟੇਸ਼ਨ ਕੀ ਕਹਿੰਦੀ ਹੈ, ਮੈਂ ਛੋਟਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ। ਐਜੀਟੇਸ਼ਨ ਕਹਿੰਦੀ ਹੈ ਜੀ,
ਇਸ ਵੇਲੇ 1000 ਅਲਾਟਮੈਂਟਸ ਹੋਈਆਂ ਲੈਂਡ ਦੀਆਂ ਡਿਫਰੈਂਟ ਪਾਰਟਸ ਆਫ ਇੰਡੀਆ 1916 ਤੋਂ ਹੁਣ ਤੱਕ। ਉੱਥੇ ਕੀ ਹੈ, ਐਗਰੀਕਲਚਰ ਲੈਂਡ 'ਤੇ ਕੰਕਰੀਟ ਜੰਗਲ ਬਣ ਰਿਹਾ। ਹੁਣ ਤੱਕ ਇੱਕ ਵੀ ਕੋਈ ਬੰਦਾ ਜਿਹੜਾ ਸਾਡੇ, ਅਸੀਂ ਕਹਿੰਦੇ ਹਾਂ ਇਕੋਲੋਜੀ ਐਕਸਪਰਟਸ ਨੇ, ਈਕੋ ਫਰੈਂਡਲੀ ਗੱਲਾਂ ਕਰਦੇ ਹਾਂ, ਤੁਸੀਂ 1000 ਅਲਾਟਮੈਂਟ ਜਿਹੜੀਆਂ 67 ਏਕੜ ਤੋਂ 100 ਏਕੜ ਦੇ ਵਿੱਚ ਹੈ, ਉੱਥੇ ਤੁਸੀਂ ਕੰਕਰੀਟ ਜੰਗਲ ਉਗਾ ਰਹੇ ਹੋ। ਸਾਡਾ ਆਲਰੇਡੀ ਅਸੀਂ ਕਹਿੰਦੇ ਗਲੋਬਲ ਵਾਰਮਿੰਗ, ਅਸੀਂ ਤਾਂ ਉਹਨੂੰ ਇਨਵਾਈਟ ਕਰ ਰਹੇ ਹਾਂ ਕਿ ਅਸੀਂ ਆਪਣੇ ਅੱਜ ਟੈਂਪਰੇਚਰ ਜਿਹੜਾ ਸੀ 450 ਉਹਦੇ ਵਿੱਚ ਜਾਂਦਾ ਹੈ, ਜਿਹੜਾ ਦਿੱਲੀ ਦਾ ਹੈਗਾ, ਜਿਹੜਾ 100 ਤੋਂ ਥੱਲੇ ਹੋਣਾ ਚਾਹੀਦਾ, ਉਹ ਕਿੱਥੇ ਜਾਇਆ ਕਰੇਗਾ ਜਦੋਂ ਅਸੀਂ ਹੋਰ ਕੰਕਰੀਟ ਜੰਗਲ ਜਿਹੜੇ ਇਸ ਵੇਲੇ ਕੰਕਰੀਟ ਜੰਗਲ ਉਗਾ ਰਹੇ ਹਾਂ। ਪ੍ਰੋਫੈਸਰ ਅਵਿਨਾਸ਼ ਸਿੰਘ, ਜਿਹੜੀ ਗੱਲਾਂ ਤੁਸੀਂ ਕਹਿ ਰਹੇ ਹੋ ਸਰ, ਮੈਂ ਹੁਣ ਤੱਕ ਜਿਹੜੇ ਸੈਗਮੈਂਟ ਦੇ ਵਿੱਚ ਮੈਂ ਤੁਹਾਡੇ ਤੋਂ ਸਵਾਲ ਕੀਤੇ, ਤੁਸੀਂ ਇੱਕ ਤਾਂ ਮੀਡੀਆ ਦੇ ਬਹੁਤ ਵੱਡੇ ਹਿੱਸੇ ਨੂੰ ਬਾਇਸਡ ਕਿਹਾ, ਤੁਸੀਂ ਪੋਲੀਟੀਕਲ ਸਿਸਟਮ ਨੂੰ ਕਿਹਾ ਕਿ ਸਿਆਸੀ ਰੋਟੀਆਂ ਸੇਕਦੇ ਪਏ ਆ, ਤੁਸੀਂ ਸੁਪਰੀਮ ਕੋਰਟ ਤੱਕ ਵੀ ਸਵਾਲ ਚੁੱਕੇ। ਪ੍ਰੋਫੈਸਰ ਅਵਿਨਾਸ਼ ਸਿੰਘ, ਇਸ ਅੰਦੋਲਨ ਦੇ ਨਾਲ ਕੌਣ ਖੜਾ ਸਰ, ਤੁਸੀਂ ਲੋਕਤੰਤਰ ਦੇ ਤਿੰਨ ਥੰਮ 'ਤੇ ਤਾਂ ਸਵਾਲ ਚੁੱਕਦੇ ਆ ਸਰ। ਬਿਲਕੁਲ ਠੀਕ ਹੈ, ਲੋਕਾਂ ਲੋਕ ਨਾਲ ਖੜੇ, ਕਿਸਾਨਾਂ ਦੇ ਇਸੇ ਲਈ ਬੈਠੇ ਹੈ ਜਿਹੜੇ ਆਪਣੇ ਪਰਿਵਾਰ ਦੇ ਪਰਿਵਾਰ ਆ ਕੇ ਬੈਠੇ ਆ। ਤੁਸੀਂ ਉੱਤਰਾਖੰਡ ਦੀ ਗੱਲ ਭੁੱਲ ਜਾਂਦੇ ਹੋ, ਇਸ ਵੇਲੇ ਉੱਤਰਾਖੰਡ ਤੋਂ ਦੁਬਾਰਾ ਅੱਜ ਦੀ ਡੇਟ ਦੇ ਵਿੱਚ 5000 ਟਰੈਕਟਰ ਚੱਲੇ ਆ, ਅੱਜ ਪੰਜਾਬ ਤੋਂ 20000 ਤੋਂ ਉੱਪਰ ਟਰੈਕਟਰ ਚੱਲੇ। ਬਿਲਕੁਲ ਠੀਕ ਹੈ ਪ੍ਰੋਫੈਸਰ ਨਾਲ, ਗਾਜ਼ੀਪੁਰ ਬਾਰਡਰ ਦੀ ਤੁਸੀਂ ਜ਼ਿਕਰ ਕਰਦੇ ਪਏ, ਆਂਧਰਾ ਦੇ ਵਿੱਚ ਐਜੀਟੇਸ਼ਨਸ ਹੋ ਰਹੀਆਂ ਜਿਨ੍ਹਾਂ ਦਾ ਅਸੀਂ ਨਾਂ ਨਹੀਂ ਲੈ ਰਹੇ। ਨਹੀਂ ਬਿਲਕੁਲ ਠੀਕ ਹੈ, ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਗਾਜ਼ੀਪੁਰ ਬਾਰਡਰ ਦਾ ਜ਼ਿਕਰ ਕਰ ਰਹੇ ਹੋ, ਚਿੱਲਾ ਦਾ ਕਰ ਰਹੇ ਹੋ, ਮੈਂ ਸਮਝ ਗਿਆ ਤੁਹਾਡੀ ਗੱਲ। ਡਾਕਟਰ ਗਿਆਨ ਸਿੰਘ ਸਰ, ਲਾਸਟ ਕਮੈਂਟ ਤੁਹਾਡੇ ਦਾ, ਡਾਕਟਰ ਗਿਆਨ ਸਿੰਘ। ਡਾਕਟਰ ਗਿਆਨ ਸਿੰਘ, ਇਹ ਤਿੰਨ ਕਾਨੂੰਨਾਂ ਬਾਰੇ ਵਾਰ ਵਾਰ ਇਹ ਗੱਲ ਕਹੀ ਜਾਂਦੀ ਆ, ਪੋਲੀਟੀਕਲ ਲੀਡਰ ਵੀ ਬਿਆਨਬਾਜ਼ੀ ਕਰਦੇ ਆ, ਉਹ ਕਹਿੰਦੇ ਵੀ ਇਹ ਤਿੰਨ ਕਾਨੂੰਨਾਂ ਦੇ ਬਾਰੇ ਸਿਆਸਤ ਨੇ ਇੱਕ ਵੱਡਾ ਸਾਰਾ ਹੂਆ ਖੜਾ ਕੀਤਾ, ਨਾ ਤਾਂ ਕਿਸਾਨਾਂ ਨੂੰ ਨੁਕਸਾਨ ਹੋਣਾ, ਨਾ ਇਹ ਦੇਸ਼ ਨੂੰ ਨੁਕਸਾਨ ਹੋਣਾ, ਦੇਸ਼ ਦੇ ਫਾਇਦੇ ਲਈ ਹੈ, ਕਿਸਾਨਾਂ ਦੇ ਫਾਇਦੇ ਲਈ ਹੈ। ਜਦੋਂ ਸਰ ਤੁਸੀਂ ਵੀ ਉਸ ਡਿਬੇਟ ਵਿੱਚ ਸ਼ਾਮਿਲ ਸੀ, ਡਾਕਟਰ ਗਿਆਨ ਸਿੰਘ, ਜਦੋਂ ਮੈਂ 5 ਫਾਇਦੇ ਪੁੱਛਦਾ ਸਰ ਲੀਡਰਾਂ ਨੂੰ ਕਿ 5 ਫਾਇਦੇ ਦੱਸ ਦਿਓ ਸਰ, ਖੇਤੀ ਕਾਨੂੰਨ ਰਹਿ ਗਏ ਤਾਂ 5 ਫਾਇਦੇ ਕੀ ਹੈ, ਸਰ ਉਹਦਾ ਜਵਾਬ ਉਹਨਾਂ ਕੋਲ ਨਹੀਂ ਹੈਗਾ। ਜਦੋਂ ਮੈਂ ਪੁੱਛਦਾ ਕਿ ਇਹ ਕਾਨੂੰਨ ਰੱਦ ਕਰਨਾ ਸਰਕਾਰ ਨੂੰ ਨੁਕਸਾਨ ਕੀ ਹੈ, ਸਰ ਉਹਦਾ ਜਵਾਬ ਵੀ ਨਹੀਂ ਹੈਗਾ। ਸਰ ਫਿਰ ਜਵਾਬ ਮੰਗਾਂ ਕਿਹਨ ਤੋਂ ਮੈਂ, ਡਾਕਟਰ ਗਿਆਨ ਸਿੰਘ? ਲਾਸਟ ਸਵਾਲ ਸਰ। ਦੇਖੋ, ਗੱਲ ਇਹ ਹੈ ਕਿ ਇਸ ਅੰਦੋਲਨ ਨੇ ਰਾਜਸੀ, ਆਰਥਿਕ ਅਤੇ ਬੌਧਿਕ ਪ੍ਰਦੂਸ਼ਣ ਨੂੰ ਸਾਹਮਣੇ ਲਿਆਂਦਾ, ਬਿਲਕੁਲ ਨੰਗਾ ਕਰਕੇ ਰੱਖਦਾ ਹੈ। ਤੇ ਜਿਸ ਤਰ੍ਹਾਂ ਲੋਕ ਇਕੱਠੇ ਹੋਏ ਨੇ, ਜਿਹੜਾ ਤੁਸੀਂ ਕਹਿੰਦੇ ਵੀ ਤੁਸੀਂ ਸਵਾਲ ਕਿਹਨੂੰ ਪੁੱਛੋ, ਸਵਾਲ ਪੁੱਛਣਾ ਨਹੀਂ ਬਣਦਾ। ਮੀਡੀਆ ਦਾ ਜਿੰਨਾ ਪਾਰਟ ਜਿਉਂਦਾ ਜਾਗਦਾ ਤੇ ਉਹ ਵੱਧ ਰਿਹਾ ਹੈਗਾ, ਉਹਦੇ ਵਿੱਚੋਂ ਬਹੁਤ ਸਾਰਾ ਕੁਛ ਨਵਾਂ ਆ ਰਿਹਾ। ਇਸ ਤੋਂ ਬਿਨਾਂ ਕਿਸਾਨਾਂ ਦੀਆਂ ਜਥੇਬੰਦੀਆਂ ਤੇ ਦੂਜੀਆਂ ਜਥੇਬੰਦੀਆਂ, ਇਹ ਜਿਸ ਤਰ੍ਹਾਂ ਦੀ ਉਹਨਾਂ ਦੀ ਕੋਆਰਡੀਨੇਸ਼ਨ ਹੈ, ਉਹ ਬਹੁਤ ਵੱਡੀ ਗੱਲ ਹੈਗੀ। ਪਹਿਲਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਖੱਬੇ ਤੇ ਸੱਜੇ ਪੱਖੀ ਸੀ, ਇੱਕ ਦੂਜੇ ਵੱਲ ਪਿੱਠ ਕਰਕੇ ਖੜਦੀਆਂ ਸੀ, ਭੱਜਦੀਆਂ ਸੀ, ਸਗੋਂ ਇੱਕ ਦੂਜੇ ਬਾਰੇ ਮਾੜਾ ਕਹਿੰਦੀਆਂ ਸੀ। ਉਹ ਸਾਰੇ ਇੱਕ ਪਲੇਟਫਾਰਮ ਤੇ ਨੇ। ਇਸ ਲਈ ਜਿਹੜਾ ਇਹ ਲੋਕ ਅੰਦੋਲਨ ਬਣ ਗਿਆ, ਇਹਦੇ ਵਿੱਚੋਂ ਇਕੱਲੇ ਕਿਸਾਨ ਨੇ, ਕਿਸਾਨ ਤੋਂ ਬਿਨਾਂ ਜਿੰਨੀਆਂ ਵੀ ਕਿਰਤੀਆਂ ਦੇ ਜਥੇਬੰਦੀਆਂ ਨੇ, ਉਹਨਾਂ ਦੇ ਸੰਘ ਨੇ, ਉਹ ਸਾਰੇ ਨਾਲ ਜੁੜ ਗਏ ਨੇ। ਇਸ ਲਈ ਆਉਣ ਵਾਲੇ ਸਮੇਂ 'ਚ ਜਿਹੜੀ ਸਹਿਕਾਰਤਾ ਹੋਰ ਵਧੂਗੀ, ਸਾਂਝੀਵਾਲਤਾ ਵਧੂਗੀ, ਇਹ ਆਸੂਚੀ ਰਲ ਮਿਲ ਬੈਠਣਾ ਬਣੂਗਾ। ਤੇ ਜਿਹੜੇ ਰਾਜਸੀ ਲੋਕ ਕੋਈ ਵੀ ਹੋਣ ਕਿਸੇ ਪਾਰਟੀ ਦੇ, ਉਹਨਾਂ ਨੂੰ ਡਿਲੀਵਰ ਕਰਨ ਲਈ ਵੀ ਜਵਾਬਦੇਹ ਹੋਣਾ ਪਊਗਾ। ਬਹੁਤ ਧੰਨਵਾਦ ਡਾਕਟਰ ਗਿਆਨ ਸਿੰਘ ਤੁਹਾਡਾ, ਪ੍ਰੋਫੈਸਰ ਅਵਿਨਾਸ਼ ਸਿੰਘ ਤੁਹਾਡਾ ਬਹੁਤ ਧੰਨਵਾਦ, ਚੰਨਪਾਲ ਸਿੰਘ ਬਾਗੜੀ ਤੁਹਾਡਾ ਬਹੁਤ ਧੰਨਵਾਦ। ਤਿੰਨਾਂ ਮਹਿਮਾਨਾਂ ਨੇ ਆਪਦੇ ਆਪਦੇ ਤਰੀਕੇ ਦੇ ਨਾਲ ਸਾਨੂੰ ਸਭ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਦੇਸ਼ ਨੂੰ ਹਾਸਲ ਕੀ ਹੋਵੇਗਾ। ਪਰ ਜੇ ਸੌਖੇ ਸ਼ਬਦਾਂ ਵਿੱਚ ਸਮਝਣਾ ਹੈਗਾ ਤਾਂ ਇਹ ਸਮਝਣਾ ਪਊਗਾ, ਸੱਭਿਆਚਾਰਕ ਤੰਦਾਂ ਜਿਹੜੀਆਂ ਹੋਰ ਮਜ਼ਬੂਤ ਹੋ ਜਾਣਗੀਆਂ, ਸਮਾਜਿਕ ਜੁੜਤਾ ਜਿਹੜੀ ਉਸ ਦਾ ਪ੍ਰਭਾਵ ਹੈ ਸਾਨੂੰ ਹੋਰ ਨਜ਼ਰ ਆਵੇਗਾ, ਪਿੰਡਾਂ ਵਿੱਚ ਜਿਹੜੇ ਪਾੜੇ ਪਏ ਹੋਏ ਸੀਗੇ ਉਹ ਦੂਰ ਹੋ ਜਾਣਗੇ, ਫਿਲਮਾਂ ਨਵੇਂ ਢੰਗ ਨਾਲ ਬਣਨਗੀਆਂ, ਕਲਮਾਂ ਨਵਾਂ ਕੁਛ ਲਿਖਣਗੀਆਂ, ਗਾਣੇ ਆ ਜਿਹੜੇ ਉਹ ਤੁਹਾਡੇ ਸਾਹਮਣੇ ਉਸ ਤਰੀਕੇ ਨਾਲ ਪੇਸ਼ ਕੀਤੇ ਜਾਣਗੇ ਜਿਹਦੇ ਨਾਲ ਢਿੱਡ ਜੁੜਿਆ ਹੋਵੇ। ਇਹ ਸਭ ਕੁਛ ਹੋਵੇਗਾ ਤੁਹਾਡੇ ਸਾਹਮਣੇ ਹੈ। ਪਰ ਅੱਜ ਜੇ ਇਸ ਡਿਬੇਟ ਨੂੰ ਖਤਮ ਕਰਨ ਲੱਗਿਆ, ਤੁਸੀਂ ਇਹ ਸਵਾਲ ਕਰ ਰਹੇ ਹੋਵੋਗੇ ਕਿ ਬਹੁਤ ਜਲਦੀ ਤਾਂ ਨਹੀਂ ਤੁਸੀਂ ਸਭ ਕੁਛ ਕਹਿ ਰਹੇ, ਬਹੁਤ ਜਲਦੀ ਨਹੀਂ ਕਹਿ ਰਹੇ, ਕਿਉਂਕਿ ਸਾਨੂੰ ਸਭ ਕੁਛ ਦਿਖਦਾ ਪਿਆ ਅਤੇ ਇਹ ਦੇਖਣਾ ਲੋਕਤੰਤਰ ਦੇ ਚਾਰੇ ਥੰਮਾਂ ਨੂੰ ਵੀ ਚਾਹੀਦਾ। ਜਦੋਂ ਉਹ ਦੇਖਣ ਲੱਗ ਪੈਣਗੇ ਫਿਰ ਇਸ ਅੰਦੋਲਨ ਦਾ ਸੱਚ ਕੀ ਹੈ, ਝੂਠ ਕੀ ਹੈ, ਸਭ ਕੁਛ ਸਾਹਮਣੇ ਆ ਜਾਵੇਗਾ। ਸੱਤਾ ਜਿਹੜੀ ਉਹ ਕਿਸ ਤਰੀਕੇ ਨਾਲ ਪਰਿਵਰਤਨ ਹੁੰਦੀ ਹੈ, ਸੱਤਾ ਦਾ ਸਿਸਟਮ ਹੈ ਜਿਹੜਾ ਉਹ ਵੀ ਬਦਲਦਾ ਹੋਇਆ ਤੁਹਾਨੂੰ ਸਾਹਮਣੇ ਆਵੇਗਾ। ਹੁਣ ਮੈਂ ਇੱਕ ਗੱਲ ਅਖੀਰ ਦੇ ਵਿੱਚ ਜ਼ਰੂਰ ਕਹਿਣਾ ਚਾਹੁੰਦਾ, ਇਸ ਵਕਤ ਪੋਲੀਟੀਕਲ ਲੀਡਰ ਆ ਜਿਹੜੇ ਉਹ ਇਸ ਤਰੀਕੇ ਨਾਲ ਹਾਸ਼ੀਏ 'ਤੇ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਕਿਸਾਨ ਦੇ ਨਾਂ 'ਤੇ ਹੁਣ ਵੋਟ ਪਵੇਗੀ ਜਾਂ ਕਿਸਾਨ ਸਾਡੇ ਲਈ ਵੋਟ ਬੈਂਕ ਵਜੋਂ ਪਹਿਲਾਂ ਮੰਗ ਹੀ ਰਹੇਗਾ। ਇਹ ਸਭ ਕੁਝ ਸੋਚੀ ਪਏ ਹੋਏ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਵੋਟਾਂ ਮੰਗਣ ਲਈ ਹੁਣ ਜਾਈਏ ਕਿਵੇਂ। ਇੱਥੋਂ ਤੱਕ ਕਿ ਛੋਟੀਆਂ ਚੋਣਾਂ ਦੇ ਵਿੱਚ ਇਹ ਇੱਕ ਦੂਜੇ ਦੀਆਂ ਪਾਰਟੀਆਂ ਵਿੱਚ ਸੰਨਮਾਰੀ ਵੀ ਕਰਨਗੀਆਂ, ਤਾਂ ਜੋ ਲੋਕਾਂ ਨੂੰ ਇਹ ਲੱਗੇ ਕਿ ਇਹ ਪੋਲੀਟੀਕਲ ਪਾਰਟੀਆਂ ਦੇ ਵਿਚਾਲੇ ਉਹ ਲੀਡਰ ਭਾਗੀ ਹੋ ਰਿਹਾ, ਪਰ ਬਾਅਦ 'ਚੋਂ ਇਕੱਠੇ ਹੋ ਜਾਣਗੇ। ਧਿਆਨ ਰੱਖਿਓ, ਬਹੁਤ ਧੰਨਵਾਦ।